नमस्कार सत श्री अकाल अते जी आयां नूं हैलो ग्लोबल पंजाब शो दे विच तुहाडा सब दा एक बार फिर स्वागत है। इस शो नूं ग्लोबल पंजाब टीवी दे दर्शकों तो इलावा चैनल पंजाबी दे दर्शक भी देख रहे हैं। अज आपां गल करांगे भारत अते पाकिस्तान दरमियान गलबात बारे। जिवें तुहानूं पता ही है कि 24 अगस्त नूं दोवां मुल्कां दे नैशनल सिक्योरिटी एडवाइजर्स की गलबात रद्द होण नाल स्थिति वापस उत्थे आ गई है। जिवें अंग्रेजी चांदे ना थिंग्स आर बैक टू स्क्वेयर वन। जो भारत पाकिस्तान विचकार गलबात नहीं हो सकी, इस लई कौन जिम्मेवार है, भारत या पाकिस्तान? इस मसले ते असी तुहाडे विचार भी सुनने चाहवांगे। पर उस तो पहलों मैं अज भी नवे जुड़े दर्शकों नूं दस देवां कि तुसी इस शो नूं नॉर्थ अमेरिका दे पैसिफिक टाइम मुताबिक शामी 5:30 बजे अते ईस्टर्न टाइम मुताबिक शामी 8:30 बजे लाइव मंडे तो फ्राइडे देख सकते हो। कैनेडा दे कुछ हिस्सों च इस शो नूं साडे दर्शक लाइव हाली नहीं देख सकते, खास करके वैनकूवर दे इलाके दे विच, ब्रिटिश कोलंबिया दे इलाके विच, वो क्योंकि लाइव नहीं इहदे च इहनूं देख नहीं सकते, सो इस करके इहदे विच हिस्सा भी नहीं लै सकते, सवाल जवाब भी नहीं कर सकते। पर इस शो दे इनफैक्ट कुछ रिपीट शो भी हुंदे ने जदों तुसीं सारे दर्शक पुरानी रिकॉर्डिंग सुन सकते जे। वैसे पुराने शो यूट्यूब ते उपलब्ध ने, तुसीं उत्थे जाके उहनां नूं देख सकते जे। हुण अज दा मसला, जिस वेले नरेंद्र मोदी ने बतौर प्रधानमंत्री सहुं चुकी सी तां उहनां ने उस समागम दे विच पाकिस्तान दे प्रधानमंत्री नवाज शरीफ नूं अते होर गुआंढी मुल्कां दे मुखियां नूं सद्दा न्योता भेजिया सी। नवाज शरीफ उस फंक्शन च हिस्सा लैण वास्ते आए भी सन। इस नाल दोवां मुल्कां विच अपने मसलियां नूं लै के गलबात दे आसार जिहड़े सीगे ओह बणदे नज़र आ रहे सन। पर बाद च दोवां मुल्कां दे विदेश सकत्तरां दी जिहड़ी मीटिंग सी ओह कैंसल हो गई, क्योंकि पाकिस्तान चाहुंदा सी कि उहनां दे विदेश सकत्तर कश्मीरी वक्खवादी लीडरां नाल मुलाकात कर सकन। इस मसले ते भारत काफ़ी खफा हो गया सी अते ओह मीटिंग नहीं हो सकी सी। कई महीनों के तनाव तो बाद जिस वेले नरेंद्र मोदी अते नवाज शरीफ रूस च उफा नां दी जगह विच मिले तो उन्हां नूं इन्हां ने गलबात दोबारा शुरू करन दा एक फैसला लिया। ये भी तय हो गया कि दोवें मुल्क जिहड़े आ उन्हां दे जिहड़े राष्ट्रीय सुरक्षा सलाहकार आ नैशनल सिक्योरिटी एडवाइजर्स यानी NSA वो मुलाकात करके अतवाद के मुद्दों के उत्ते एक दूजे की मदद लैण की कोशिश करनगे, क्योंकि तुहानूं पता ही है कि दोवें मुल्क जिहड़े आ पाकिस्तान भी काफ़ी हद तक, असीं वैसे पाकिस्तान नूं ब्लेम करदे जिहड़ी साढ़े इत्थे अतवाद के इंसीडेंट्स हो रहे आ, पर पाकिस्तान भी तुहानूं पता ही आ कि काफ़ी अतवाद के नाल अतवाद के हेठ जिहड़ा वा वह आया वा। इस तहत NSA की मीटिंग जिहड़ी आ वह 24 तरीक नूं फिक्स होई सी, पर मीटिंग तो पहलां सिर्फ 2-3 दिन पहला जिस वेले पाकिस्तान ने हाई कमिशन ने कश्मीरी वक्खवादी लीडरां नूं NSA सरताज अजीज़ नाल मिलन वास्ते सद्दा भेजिया तां भारत ने इस उपर इतराज़ जताया। पाकिस्तान ने यह भी कहा कि वह कश्मीर का मसला भी इस गलबात विच NSA की गलबात विच चुकना चाहणगे। भारत ने कहा कि उफा दे विच जिहड़ी उत्थे अंडरस्टैंडिंग होई सी, एजेंडा जिहड़ा तय होया सी, वह सिर्फ अतवाद के उत्ते विचार वटांदरा करन दा होया सी। बहुत बयानबाजी हुई और काफ़ी बयानबाजी तो बाद पाकिस्तान ने कहा कि उन्होंने जो शर्तां भारत ने रखियां वा कि तुसीं कश्मीरी वक्खवाद लीडरां नूं नहीं मिल सकते, कश्मीर का मसला नहीं चुक सकते और सिर्फ अतवाद की गल होगी। उन्होंने कहा सानूं शर्तां मंजूर नहीं, जे गलबात होनी है तो उत्थे कश्मीर का मसला जरूर चुकया जाऊगा। सो ये जिहड़ियां इन्हां हालातों के गलबात दा उन्होंने पाकिस्तान ने कहा कोई फायदा नहीं, सो ये जिहड़ियां टॉक्स आ वो कैंसल हो गई। ये जिहड़ी गलबात कैंसल हुई है इहदे वास्ते कौन जिम्मेवार है, कि वक्खवादियां नाल पाकिस्तान NSA दी जिहड़ी मुलाकात है वो इन्नी वड्डी गल सी कि दोवें मुल्क जिहड़े आपस दे विच गलबात करनी बंद कर दें? कि पाकिस्तान नूं वक्खवादियां नाल मीटिंग नूं इन्नी अहमियत वाकई देनी चाहीदी सी? गलबात वह भारत नाल करन आ रहे, लेकिन वह कह रहे हैं कि असीं वक्खवादी जिहड़े लीडर आ उन्हां जरूर मिलांगे, वह भी भारत दी सॉइल दे उत्ते। इस मसले ते असीं तुहाडे विचार भी सांझे करने चाहते हैं। अं चाहते हैं कि तुम भी बहर वसते जे तो अं तुम थोड़ा जि जिमें आउटसाइड व्यू ऑफ द इनसाइड है वो ताे सारे का व्यू आ, और तुम उड़े उत्थे बहुत ज़्यादा बहरले मुल्कों मुस्लिम पॉपुलेशन भी पाकिस्तान के मुस्लिम जोड़े है वह भी ताे उसते हैं, सो तुम उन्होंने विचरते भी जे, सो मैं ते जे व्यूज़ है उन्होंने असं बहुत अहमियत दें। जे कुछ सज्जन साढ़े जुड़े आ देखते हैं उन्होंने की इस मसले पर की नज़रिया वा। हैलो हेलो, सत श्री अकाल संधू साहब। सत श्री अकाल भाई जान।
ਮੈਂ ਸ਼ੇਰਗਿੱਲ ਬੋਲਦਾ ਲਾਸ ਏਂਜਲਸ ਕੈਲੀਫੋਰਨੀਆ ਤੋਂ। ਹਾਂਜੀ ਹਾਂਜੀ ਸ਼ੇਰਗਿੱਲ ਜੀ, ਕੱਲ ਮੇਰੇ ਖਿਆਲ ਤੁਹਾਡੀ ਗੱਲ ਵੀ ਵੈਸੇ ਪੂਰੀ ਨਹੀਂ ਹੋ ਸਕੀ ਜਿਹੜੀ ਆਪਾਂ ਕਿਹੜਾ ਮਸਲਾ ਵਿਚਾਰ ਰਹੇ ਸੀ, ਮੈਨੂੰ ਈਮੇਲ ਵੀ ਤੁਹਾਡੀ ਮਿਲੀ ਹੈ ਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਸੰਧੂ ਸਾਹਿਬ, ਮੈਨੂੰ ਪਤਾ ਟਾਈਮ ਫਰੇਮ ਦਾ। ਹਾਂਜੀ ਤੇ ਮੈਂ ਤਾਂ ਕਹੂੰਗਾ ਜਿਹੜਾ ਭਾਰਤ ਪਾਕਿਸਤਾਨ ਦੀ ਜਿਹੜੀ ਹੁਣ ਗੱਲਬਾਤ ਆ ਸੰਧੂ ਸਾਹਿਬ, ਇਹਨਾਂ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਜਿਹੜੀਆਂ ਲੋਕਾਂ ਦੀਆਂ ਮੰਗਾਂ ਪ੍ਰਤੀ ਜਾਂ ਜਾਨ ਮਾਲ ਦੀ ਰਾਖੀ ਕਰਨ ਪ੍ਰਤੀ ਇਹਨਾਂ ਦੀਆਂ ਨੀਤੀਆਂ ਸਾਫ ਨਹੀਂ, ਨਾ ਇਹਨੇ ਸੰਜੀਦਗੀ ਨਾਲ ਸੋਚਦੇ ਆ ਜੀ। ਤੇ ਦੂਜੀ ਰਹੀ ਵੱਡੀ ਗੱਲ, ਜੇ ਆਪਣੇ ਇਹਨਾਂ ਦੋਨਾਂ ਦੇਸ਼ਾਂ ਦੇ ਸਿਆਸੀ ਲੀਡਰ ਸੀ ਜਿਹੜੇ ਸਾਫ ਨੀਤੀ ਵਾਲੇ ਹੁੰਦੇ ਤੇ ਪਾਰਟੀਸ਼ਨ ਹੁੰਦੀ ਨਹੀਂ ਸੀ ਮੇਰਾ ਖਿਆਲ ਕਮਲ ਸਿੰਘ ਸਾਹਿਬ। ਰਾਈਟ। ਤੇ ਦੂਜੀ ਰਹੀ ਗੱਲ, ਵੇਖੋ ਪਾਰਟੀਸ਼ਨ ਚ ਕਿੰਨਾ ਮਨੁੱਖਤਾ ਦਾ ਘਾਣ ਹੋਇਆ, ਕਤਲ ਹੋਇਆ, ਪ੍ਰੋਪਰਟੀ ਡੈਮੇਜ ਹੋਇਆ, ਮੇਰੇ ਕੋਲ ਵਰਲਡ ਦਾ ਰੈਕਰਡ ਹੈ ਇੰਨਾ ਹਿਊਮਨ ਬੀਇੰਗ ਦਾ ਲਾਸ ਹੋ ਜਾਣਾ, ਪਰ ਇਹਨਾਂ ਨੇ ਹਜੇ ਵੀ ਸਬਕ ਨਹੀਂ ਸਿੱਖਿਆ। ਦੂਜੀ ਰਹੀ ਗੱਲ ਹੁਣ ਵੀ ਇਹ ਕਿਉਂ ਫੇਲ ਹੁੰਦੇ ਆ, ਹਿੰਦੁਸਤਾਨ ਦੀ ਜਿਹੜੀ ਸਰਕਾਰ ਹੈ ਜਿਹੜੇ ਨੁਮਾਇੰਦੇ ਹੈ ਜੀ, ਇਹ ਸੰਧੂ ਸਾਹਿਬ ਇਹ ਫਿਰਕਾ ਪ੍ਰਸਤੀ ਸੋਚ ਵਾਲੇ ਆ। ਮਿਨੋਰਟੀ ਬਾਰੇ ਇਹਨਾਂ ਦੇ ਆਪਾਂ ਬਿਆਨ ਦੇਖ ਹੀ ਲਏ ਆ ਮੰਤਰੀ ਮੰਡਲ ਵਿੱਚ ਹੁੰਦਿਆਂ ਹੋਇਆਂ ਵੀ। ਤੇ ਜਿਹੜਾ ਪਾਕਿਸਤਾਨ ਦਾ ਰਿਹਾ ਸਵਾਲ, ਪਾਕਿਸਤਾਨ ਸੰਧੂ ਸਾਹਿਬ ਅੱਜ ਕੱਲ੍ਹ ਜਿਹੜਾ ਟੈਰੋਰਿਸਟ ਦਾ ਜਾਂ ਇਹੋ ਜਿਹੀਆਂ ਗਤੀਵਿਧੀਆਂ ਦਾ ਕੇਂਦਰ ਬਣਿਆ, ਉੱਥੋਂ ਦੀ ਸਰਕਾਰ ਕਦੇ ਵੀ ਨਹੀਂ ਚਾਹੂਗੀ ਕਿ ਉਹਨਾਂ ਨੂੰ ਜਿਹੜੀ ਫਾਈਨੈਂਸ਼ੀਅਲ ਏਡ ਮਿਲਦੀ ਹੈ ਇੰਟਰਨੈਸ਼ਨਲ ਪੱਧਰ ਤੌਰ ਤੇ ਵੀ ਇਸ ਗਤੀਵਿਧੀਆਂ ਦੌਰਾਨ ਮਿਲਦੀ ਆ, ਉਹ ਕਦੇ ਵੀ ਬੰਦ ਹੋ ਜਾਵੇ। ਇਸੇ ਕਰਕੇ ਮੰਦਭਾਗੀ ਆ ਇਹ, ਕਦੇ ਵੀ ਗੱਲਬਾਤ ਜਿਹੜੀ ਫੇਲ ਹੋਈ ਹੈ ਤੇ ਸ੍ਰੀ ਚਰਨ ਦੇ ਨਾਂ ਆਸਰੇ ਆ ਜਿਹੜੇ। ਸ਼ੇਰਗਿੱਲ ਜੀ, ਮੈਨੂੰ ਇਹ ਲੱਗਦਾ ਵਾ ਤੁਹਾਨੂੰ ਹੀ, ਤੁਹਾਡੀ ਕੀ ਫੀਲਿੰਗ ਆ ਕਿ ਇਹ ਤਾਂ ਸਰਕਾਰਾਂ ਦਾ ਰਵੱਈਆ ਹੋ ਗਿਆ, ਪਰ ਲੋਕ ਦੋਵਾਂ ਮੁਲਕਾਂ ਦੇ ਜੇ ਲੋਕ ਆਪਸ ਦੇ ਵਿੱਚ ਮਿਲ ਵਰਤ ਕੇ ਰਹਿਣਾ ਚਾਹੁੰਦੇ ਆ ਤਾਂ ਉਹ ਸਰਕਾਰਾਂ 'ਤੇ ਕਿਸੇ ਤਰੀਕੇ ਨਾਲ ਦਬਾਅ ਨਹੀਂ ਪਾ ਸਕਦੇ ਵੀ ਤੁਸੀਂ ਗੱਲਬਾਤ ਕਰੋ, ਮਸਲੇ ਹੱਲ ਕਰੋ, ਸਾਨੂੰ ਆਪਸ ਦੇ ਵਿੱਚ ਵਪਾਰ ਕਰਨ ਦਿਓ, ਮਿਲਣ ਦਿਓ ਲੋਕਾਂ ਨੂੰ? ਹਾਂਜੀ ਬਿਲਕੁਲ ਕਮਲ ਸਾਹਿਬ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ। ਇਹ ਇਹ ਹੱਲਾ ਮਸਲਾ ਤਾਂ ਹੀ ਹੱਲ ਹੋਊਗਾ ਜੀ ਦੋਨਾਂ ਦੇਸ਼ਾਂ ਦੀ ਜਿਹੜੀ ਆਮ ਜਨਤਾ, ਸਧਾਰਨ ਜਨਤਾ, ਜਿਹੜੀ ਪਬਲਿਕ ਹੈ, ਆ ਪ੍ਰੈਸ਼ਰ ਆਇਜ਼ ਪਾਵੇ ਦੋਨੇ ਮੁਲਕਾਂ ਅੱਡੋ ਅੱਡੀ ਕਰਕੇ ਇਹਨਾਂ 'ਤੇ ਪ੍ਰੈਸ਼ਰਾਈਜ਼ ਪਾ ਕੇ ਵੀ ਸਾਨੂੰ ਵਰਤਣ ਦਿੱਤਾ ਜਾਵੇ ਅਤੇ ਸਾਡੀ ਰੱਖਿਆ ਕੀਤੀ ਜਾਵੇ। ਅਤੇ ਸਾਡਾ ਜਦੋਂ ਸਾਰਾ ਕੁਝ ਸਾਂਝਾ ਹੈਗਾ ਵਿੱਚ, ਸਾਡਾ ਸੱਭਿਆਚਾਰ ਸਾਂਝਾ, ਸਾਡੇ ਵਿਚਾਰ ਸਾਂਝੇ ਆ, ਅਤੇ ਫਿਰ ਮੇਰਾ ਖਿਆਲ ਇਹਨਾਂ 'ਤੇ ਪ੍ਰੈਸ਼ਰਾਈਜ਼ ਪੈ ਸਕਦਾ, ਨਹੀਂ ਤਾਂ ਮੇਰਾ ਖਿਆਲ ਕਾਫੀ ਮੁਸ਼ਕਲ ਹੈ। ਬਿਲਕੁਲ ਬਿਲਕੁਲ ਸ਼ੇਰਗਿੱਲ ਜੀ, ਬਿਲਕੁਲ ਜੋ ਤੁਸੀਂ ਕਿਹਾ ਸਹੀ ਕਿਹਾ, ਬਹੁਤ ਬਹੁਤ ਮਿਹਰਬਾਨੀ ਕਾਲ ਕਰਨ ਵਾਸਤੇ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ ਵਾ ਇੰਡੋ ਪਾਕ ਟਾਕਸ ਜਿਹੜੀਆਂ ਰੱਦ ਹੋਈਆਂ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਸੂਬੇਦਾਰ ਹਰਮੇਲ ਸਿੰਘ। ਹਾਂਜੀ ਹਰਮੇਲ ਸਿੰਘ ਜੀ, ਹਾਂਜੀ ਹਾਂਜੀ। ਦੇਖੋ ਜੀ, ਇਹ ਜਿਹੜਾ ਇਹਨਾਂ ਦੀ ਰੱਦ ਹੋਈ ਹੈ ਨਾ, ਇਹ ਤਾਂ ਸਿਰਫ ਇੱਕ 2 ਮਿੰਟ ਦੀ ਗੱਲ ਹੈ। ਹਾਂਜੀ, ਜਿਹੜਾ ਤੁਸੀਂ ਕਹਿੰਦੇ ਕਿ ਕਸੂਰ ਕਿਹਦਾ ਆ, 75% ਜਿਹੜਾ ਕਸੂਰ ਆ ਉਹ ਹਿੰਦੁਸਤਾਨ ਦਾ ਆ, ਤੇ 20-30% ਜਿਹੜਾ ਉਹ ਹੈਗਾ ਪਾਕਿਸਤਾਨ ਦਾ। ਕਿਉਂ? ਕਿਉਂਕਿ ਨਹਿਰੂ ਨੇ UNO ਦੇ ਵਿੱਚ ਰਾਏਸ਼ੁਮਾਰੀ ਦਾ ਹਾਂ ਕੀਤੀ ਸੀ ਕਿ ਮੈਂ ਰਾਏਸ਼ੁਮਾਰੀ ਕਰਾਊਂਗਾ ਲੋਹਾਮਲ ਜੇਲ੍ਹ, ਉੱਥੇ ਦੀ ਪਬਲਿਕ ਜਿਸ ਜਾਣਾ ਚਾਹੂਗੀ ਜਾ ਸਕਦੀ ਹੈ। ਫਿਰ ਉਹ ਮੁੱਕਰ ਗਿਆ, ਉਹਦੇ ਕਰਨ ਦੇ ਨਾਲ 3 ਲੜਾਈਆਂ ਹੋਈਆਂ, ਮਸਲਾ ਉੱਥੇ ਖੜਾ ਹੋ ਗਿਆ। ਅਤੇ ਪਾਕਿਸਤਾਨ ਨੂੰ ਇਹ ਬਹੁਤ ਹੀ ਜ਼ਿਆਦਾ ਸਟਰੋਂਗ ਪੁਆਇੰਟ ਮਿਲ ਗਿਆ ਹੈ ਜੀ। ਹੁਣ ਤੁਸੀਂ ਇਹ ਸੋਚੋ ਵੀ ਜਿਸ ਮਸਲੇ ਦੇ ਬਾਰੇ ਹਰ ਵੇਲੇ ਜਿਹੜੀ ਲੜਾਈ ਹੁੰਦੀ ਆ ਉਹ ਉਸੇ ਬਾਰਡਰ 'ਤੇ ਹੁੰਦੀ ਹੈ, ਕਦੀ ਕਦੀ ਦੂਜੇ ਬਾਰਡਰ 'ਤੇ, ਕਿਤੇ ਬਿਲੀ ਟਾਮੀ ਇੱਦਾਂ ਦੀ ਹੁੰਦੀ, ਨਹੀਂ ਤਾਂ ਜਿੰਨੇ ਵੀ ਪਾਕਿਸਤਾਨ ਉੱਡਰ ਆਉਂਦੇ ਆ ਜਾਂ ਕਸ਼ਮੀਰ ਦੇ ਉੱਤੇ ਹੁੰਦੀ, ਹਾਂਜੀ ਉੱਧਰ ਹੀ ਹੁੰਦੇ ਆ ਜਾਂ ਬੜਾ ਬੜਾ ਪੰਜਾਬ 'ਚ ਹੁੰਦਾ ਹੈ। ਹਰਮੇਲ ਸਿੰਘ ਜੀ, ਮੈਂ ਵਿੱਚ ਤੁਹਾਨੂੰ ਇੰਟਰਪਟ ਕਰ ਰਿਹਾ, ਤੁਸੀਂ ਫੌਜ 'ਚ ਰਹੇ ਜੇ, ਤੁਹਾਡੀ ਕਸ਼ਮੀਰ ਦੇ ਵਿੱਚ ਕਦੀ ਪੋਸਟਿੰਗ ਰਹੀ ਆ? ਮੈਂ ਜੀ ਬਹੁਤ ਦੇਰ ਰਿਹਾ, ਤੁਸੀਂ ਮੈਥੋਂ ਪੁੱਛੋ ਜਿੱਥੇ ਤੁਹਾਨੂੰ ਕੀ ਲੱਗਦਾ ਵਾ ਉੱਥੋਂ ਦੇ ਲੋਕੀ ਕੀ, ਕਿੱਥੇ ਕਿੱਥੇ ਤੁਹਾਡੀ ਪੋਸਟਿੰਗ ਰਹੀ ਆ ਔਰ ਉੱਥੇ ਲੋਕਾਂ ਦਾ ਕੀ ਖਿਆਲ ਹੈ ਉੱਥੋਂ ਦੇ ਜਿਹੜੇ ਲੋਕ ਨੇ? ਮੈਂ ਜਦੋਂ ਸਾਡੀ ਪਲਟਣ ਭਗੌੜੀ ਹੋਈ ਆ ਤਾਂ ਉਸ ਵੇਲੇ ਤਾਂ ਮੈਂ ਜੰਮੂ ਸੀਗਾ, ਉਹ ਤੋਂ ਬਾਅਦ ਦੇ ਵਿੱਚ ਊਧਮਪੁਰ ਰਿਹਾ ਮੈਂ, ਫਿਰ ਤੰਗ ਧਾਰ ਰਿਹਾ, ਫਿਰ ਉਦੋਂ ਬਾਅਦ 'ਚ ਕਾਰਗਿਲ 'ਚ ਰਿਹਾ। ਅਤੇ ਤੁਸੀਂ ਇਹ ਦੱਸੋ ਵੀ ਮੈਂ ਉੱਥੇ ਰਿਹਾ ਕਿੱਥੇ? ਨਹੀਂ, ਮੈਂ ਉੱਥੇ ਇਕੱਲੇ ਇਕੱਲੇ ਇਲਾਕੇ ਦਾ ਵਾਕਫ ਹੈ, ਅਤੇ ਉੱਥੇ ਦੀ ਪਾਪੂਲੇਸ਼ਨ ਜਿਹੜੀ ਆ ਉਹ ਮੁਸਲਮਾਨ ਹੈ, ਉਹਨਾਂ ਦੀ ਅੰਦਰਲੀ ਜਿਹੜੀ ਫੀਲਿੰਗ ਹੈ ਉਹ ਪਾਕਿਸਤਾਨ ਦੇ ਨਾਲ ਜ਼ਿਆਦਾ ਹੈ ਆਪਣੇ ਇੰਡੀਆ ਨਾਲ। ਉਹ ਆਪਾਂ ਤਾਂ ਉਹਨਾਂ ਨੂੰ ਧੱਕੇ ਨਾਲੇ ਉਹਨੇ ਧੌਣ ਮਰੋੜ ਕੇ ਇੱਧਰ ਨੂੰ ਖਿੱਚੀ ਜਾਂਦੇ ਹਾਂ, ਪਰ ਉਹ ਉਹਨਾਂ ਦੇ ਨਾਲ ਹੀ ਜ਼ਿਆਦਾ, ਕਿਉਂਕਿ ਉਹ ਜਿਹੜਾ ਅੱਧਾ ਆਜ਼ਾਦ ਕਸ਼ਮੀਰ ਹੈ ਉਹ ਵੀ ਉੱਥੇ ਉਹਨਾਂ ਦਾ ਹਿੱਸਾ ਹੈ। ਉਹ ਇੱਕ ਦੂਜੇ ਨਾਲ ਬਹੁਤ ਵਧੀਆ ਤਰ੍ਹਾਂ ਮਿਲਦੇ ਗਿਲਦੇ ਆ, ਚੋਰੀ ਵੀ ਜਾਂਦੇ ਆ ਉੱਦਾਂ ਵੀ ਜਾਂਦੇ ਆ। ਅਤੇ ਇਸ ਕਰਕੇ ਇਹ ਨਹਿਰੂ ਦੀ ਗਲਤੀ ਜਿਹੜੀ ਹੈ ਨਾ ਉਹਨੂੰ ਹੁਣ ਇਹੋ ਛਪਾਉਂਦੇ ਆ। ਫਿਰ ਤੁਸੀਂ ਇਹ ਦੱਸੋ ਵੀ ਜਿਸ ਮੁੰਡੇ ਕੁੜੀ ਦਾ ਵਿਆਹ ਆ ਜਿਹਦੇ ਬਾਰੇ ਆਪਾਂ ਇਕੱਠੇ ਹੋਏ ਹਾਂ, ਅਤੇ ਜੇ ਉਹਨੂੰ ਨਹੀਂ ਸੱਦਣਾ ਤਾਂ ਫਿਰ ਸਾਡੇ ਗੱਲਬਾਤ ਦਾ ਫਾਇਦਾ ਕੀ ਆ? ਵੈਸੇ ਮੇਰਾ ਵੀ ਖਿਆਲ ਹੈ ਕਿ ਗੱਲਬਾਤ ਰੱਦ ਹੋਣ ਨਾਲ ਭਾਰਤ ਨੂੰ
ज़्यादा नुकसान होया। असी पाकिस्तान नाल कई मसले इन्हां गलबात दे विच चुकणे सी। तुहानूं याद होगा कि 3 साल पहलों 2012 च भारत ने पाकिस्तान नूं एक लिस्ट दित्ती सी। इह लिस्ट दे विच 50 नां सन और ये उन्हां लोकां दे नां सन जिहड़े भारत विच्चों फरार ने और शायद पाकिस्तान दे रह रहे ने। हुण एक होर कहिंदे आ वी 54 बंदियां दी लिस्ट भारत ने तैयार कीती सी जो NSA सरताज अजीज़ नूं देनी सी। इसे तरह जिहड़ा अंडरवर्ल्ड दा डॉन आ दाऊद इब्राहिम जिस दी भारत नूं पा लिया और वह इस वेले पाकिस्तान च रह रहा वा, उस बारे भी साडे NSA अजीत डोवल ने एक डोजियर तैयार किया जो पाकिस्तान नूं देना सी। भी वह इस दाऊद दियां जिहड़ियां प्रॉपर्टीज़ आ उत्थे कराची इस्लामाबाद 8-9 घर दसे जाते हैं, इन्हों का वेरवा भी देना सी। इस तरह जिहड़ा 26/11 मुंबई दे विच हमला होया सी उस जिन्हें लोगों की भारत नूं पा लिया उन्हां बारे भी भारत ने पाकिस्तान नाल मसला जिहड़ा सी चुकना सी। कुछ लोग ये भी फील करते हैं कि शायद भारत की ये सारी लिस्ट वेख के पाकिस्तान घबरा गया अते वो इस गलबात नूं रद्द करन दा एक बहाना लभ रहा सी। इस तरह की एक ईमेल भी मैनू कैलिफोर्निया तो कल शाम नूं बरिंदर आलूवालिया उन्होंने भेजी है, जिस उन्होंने बिल्कुल इहो ही गल लिखी है कि पाकिस्तान एक बहाना लभ रहा सी क्योंकि इंडिया को बहुत स्ट्रोंग केस सी। उन्होंने ईमेल इस करके भेजी है क्योंकि वो कहिंदे आ भी कई बार टेलीफोन कॉल्स नहीं थ्रू होंदियां, तो इस करके पहलों ही मैं अपना विचार जिहड़े आ तुहानूं दस दवां। बहुत बहुत मेहरबानी बरिंदर जी। एक होर सज्जन साडे नाल ने, देखदे आ उन्हां दा इस भारत पाकिस्तान की जिहड़ी गलबात रद्द हुई है इहदे ते उन्हां दा की दृष्टिकोण है। हैलो जुम्मेवार जब मोदी ने कश्मीर ने आपस थोड़ी जी गल बात का मौका मिलिया कि आपस में गलबात करनी चाहिए है भरावान वांगू या शरीके वांगू के बड़ा अच्छा मौका से कि अजीत डोवाल नूं अजीत नूं लगाया इस काम वास्ते गलबात शुरू करने वास्ते ताकि अगे बाद विच होर भी गलबात हो सकन। उहदे विच जिहड़ा हैगा कि ये दोनों जिहड़े आ नैशनल सिक्योरिटी एडवाइजर ने क्योंकि सारी फॉरन पॉलिसी तो इस वे वर्चुअली फॉरन मिनिस्टर वागू काम तो साढ़े प्रधानमंत्री कर रहे हैं। सुषमा स्वराज को कहें कोई बहुत पावर से है नहीं गलबात करन तो पहला जो हैगी है ये सारिया होंगे कॉन्फिडेंशियल चीजा होंगे जो दो कंपनिया भी आपस में गलबात कर रही तो गलबात करने तो पहले अपने जो डोजियर तैयार कर रहे कॉन्फिडेंशियल होंगे जी। सुषमा स्वराज का तो ये ना ही ना रवानी का ये कोई केस है जे NSA हैगी है जे रिपोर्ट करती किसी मिनिस्ट्री नूं तां सब तो पहला वो हैगा डिफेंस डिफेंस मिनिस्ट्री नूं ते जिहड़ा सुषमा स्वराज दा ते इहदे विच कमी कोई नहीं सी ते जे अखीर तक भी जिहड़ा आ अजीत सरताज कहिंदा रहा मैं मीटिंग करन लई तैयार आ विदाउट एनी कंडीशन तां कंडीशन जिहड़ी आ सुषमा स्वराज ने प्रैस कॉन्फ्रेंस सद के उत्थे कंडीशन लगा दित्तियां मतलब फेल करा दी गलबात बाकी गलबात करने तो पहला जी है अपना डिस्कलोज नहीं करते कि असं गलबात करनी है अपने अपने डोजियर तैयार करते हैं जिमें हैगा कि अजीत डोवाल ने भी एक तो वध डोजियर से इदा सरताज अजीत को भी वह कहता 3 डोजियर मेरे को भी है जे बारे से आ की करते रहे इंटरनेशनल लैवल से डिप्लोमेसी में सब चीजा होंगे है तनाव गलबात जी हमेशा चालू रहनी चाहिए जो गलबात टुट जाए फिर तनाव जरा वा होर वध जाता है। एक होर सज्जन साढ़े नाल ने देखते हैं उन्होंने की नजरिया वा। हैलो हाँ जी कमर संधू जी सत श्रीकाल भाई साहब हां जी नाम मेनू तुहाडा हाली भी नहीं क्लियर होया कौन बोल रहे
ਸੁਖ ਬਨਵੈਤ। ਹਾਂਜੀ ਹਾਂਜੀ ਬਨਵੈਤ ਜੀ, ਦੱਸੋ ਕੀ ਕਹਿਣਾ ਚਾਹੁੰਦੇ ਜੇ? ਗੱਲ ਹੈਗੀ ਏਦਾਂ ਜੀ, ਜਿਹੜੇ ਆਪਣੇ ਭਾਈ ਸੂਰ ਸਿੰਘ ਖਾਲਸਾ ਦੇ ਉੱਥੇ ਆ, ਜਾਂ ਪੰਜਾਬ ਦੇ ਜਿਹੜੇ ਆ ਹਾਲਾਤ ਹੈਗੇ ਉਹਨਾਂ ਦੇ ਬਰਖਿਲਾਫ, ਕੈਲੀਫੋਰਨੀਆ ਦੀ ਬਾਹਰਲੀ ਦੁਨੀਆ ਜਾਗੀ ਆ ਥੋੜ੍ਹੀ ਜਿਹੀ, ਪਰ ਅੱਜ ਕੱਲ੍ਹ ਉੱਥੇ ਜਿਹੜੀ ਗੌਰਮੈਂਟ ਆ ਉਹ ਇੱਥੇ ਦੇ ਲੋਕਾਂ ਨੂੰ ਵੀ ਥ੍ਰੈਟਨਿੰਗ ਕਾਲਾਂ ਕਰਾ ਰਹੀ ਉੱਥੋਂ। ਓਕੇ, ਹਾਂਜੀ, ਮਤਲਬ ਕਹਿਣ ਦੀ ਭਾਵਨਾ ਹੈਗੀ ਆ, ਜੇ ਮਤਲਬ ਬੀਜੇਪੀ ਪੰਜਾਬ ਜਾਂ ਲੋਕਾਂ ਜਿਹੜੇ ਇੱਥੋਂ ਜਾਣਾ ਚਾਹੁੰਦੇ ਆ ਉਹਨਾਂ ਨੂੰ ਵੀ ਥ੍ਰੈਟਨਿੰਗ ਕਾਲਾਂ ਕਰਦੇ ਹੋ। ਬਨਵੈਤ ਜੀ, ਅਸੀਂ ਅੱਜ ਥੋੜ੍ਹਾ ਜਿਹਾ ਵੱਖਰਾ ਮਸਲਾ ਅੱਜ ਵਿਚਾਰ ਰਹੇ ਹਾਂ। ਇਹ ਵੀ ਨਾਲ ਮਸਲਾ ਹੈਗਾ, ਪਰ ਇਹ ਮਤਲਬ ਜਿਹੜੇ ਹੈਗੇ ਫੋਰਨਰ ਆਪਣੇ ਪਿੰਡ ਨਹੀਂ ਜਾਣਗੇ, ਆਪਣੀ ਜ਼ਮੀਨ ਜਾ ਨੂੰ ਨਹੀਂ ਦੇਖਣਗੇ, ਇੱਦਾਂ ਮਤਲਬ ਕਿੱਦਾਂ ਹੋ ਜੂਗਾ ਵੀ ਮਤਲਬ, ਜਾਂ ਸਾਨੂੰ ਸਾਡੀ ਸੈਸਟੀਨੇਸ਼ਨ ਹੋਊਗੀ ਜਾਂ ਬਲ ਪਰਿਵਾਰ ਦੀ ਸੈਸਟੀਨੇਸ਼ਨ ਹੋਊਗੀ। ਓਕੇ ਓਕੇ ਓਕੇ, ਦੇਖਦੇ ਹਾਂ ਸਾਡੇ ਅਗਲੇ ਕਾਲਰ ਜਿਹੜੇ ਆ ਉਹ ਕੀ ਵਿਚਾਰ ਆਪਣੇ ਰੱਖਣੇ ਚਾਹੁੰਦੇ ਆ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ ਸੰਤੂ ਸਾਹਿਬ। ਸਤਿ ਸ਼੍ਰੀ ਅਕਾਲ ਜੀ ਪ੍ਰਗਟ ਜੀ, ਸਤਿ ਸ਼੍ਰੀ ਅਕਾਲ। ਮੈਂ ਵੀ 2 ਸਾਲ ਰਿਹਾ ਜੀ ਕਸ਼ਮੀਰ ਪੜ੍ਹਦਾ, ਕਸ਼ਮੀਰ ਯੂਨੀਵਰਸਿਟੀ। ਉਹ ਸੂਬੇਦਾਰ ਸਾਹਿਬ ਜਿੱਦਾਂ ਕਹਿ ਕੇ ਗਏ ਨਾ, ਉਹਨਾਂ ਦੀ ਆਤਮਾ ਜਿਹੜੀ ਆ ਉਹ ਪਾਕਿਸਤਾਨ ਨਾਲ ਹੀ ਆ। ਓਕੇ, ਤੇ ਉਹ ਮੁੰਡੇ ਕੁੜੀਆਂ ਨੂੰ ਕਈ ਵਾਰ ਕ੍ਰਿਕਟ ਦਾ ਮੈਚ ਹੁੰਦਾ ਸੀ ਤੇ ਉਹ ਉੱਧਰ ਦੀ ਤਾੜੀ ਮਾਰਦੇ ਸੀ ਜਦੋਂ ਪਾਕਿਸਤਾਨ ਜਿੱਤਦਾ ਸੀ। ਪ੍ਰਗਟ ਜੀ, ਤੁਸੀਂ ਕਿੱਥੇ ਪੜ੍ਹ ਗਏ ਸੀ ਕਸ਼ਮੀਰ 'ਚ? ਪਤਾ ਹੈ ਵੀ ਤੁਹਾਨੂੰ ਇੰਨਾ ਸਸਤਾ ਤੇ ਵਧੀਆ ਡੀਲ ਕਰ ਰਹੇ ਇੰਡੀਆ ਵਾਲੇ, ਜੇ 4 ਰੁਪਏ ਕਿਲੋ ਚੌਲੇ ਤੇ ਤੁਹਾਨੂੰ 50 ਪੈਸੇ ਦੇਣ ਡੇ, ਜੇ 12 ਰੁਪਏ ਕਿਲੋ ਖੰਡੇ ਤੇ ਤੁਹਾਨੂੰ 2 ਰੁਪਏ ਦੇਣ ਡੇ, ਡੀਜ਼ਲ ਹੋਰ ਬਿਜਲੀ ਪਾਣੀ ਇੰਨੀਆਂ ਸਬਸਿਡੀਆਂ ਖਵਾਉਣ ਡੇ ਆ, ਤੇ ਤੁਸੀਂ ਫਿਰ ਵੀ ਪਾਕਿਸਤਾਨ ਦੀ ਜੈ ਜੈਕਾਰ ਕਰਦੇ ਜੇ? ਤੇ ਉਹਨਾਂ ਦਾ ਜਵਾਬ ਹੁੰਦਾ ਸੀ ਵੀ ਤਾਂ ਤੁਸੀਂ ਇੱਥੇ ਪੜ੍ਹਨ ਵਾਸਤੇ ਆਏ ਜੇ, ਜੇ ਤੁਹਾਨੂੰ ਇੱਥੇ ਰੱਖ ਲਿਆ ਜਾਵੇ ਤੇ ਤੁਸੀਂ ਰਹਿਣ ਨੂੰ ਤਿਆਰ ਜੇ, ਭਾਵੇਂ ਗੋਲੀ ਨਾ ਰੱਖੀਏ ਤੇ ਭਾਵੇਂ ਤੁਹਾਨੂੰ ਘੇਰ ਕੇ ਰੱਖੀਏ। ਪ੍ਰਗਟ ਜੀ, ਤੁਸੀਂ ਇੱਕ ਤੁਸੀਂ ਕਿਹੜੀ ਜਗ੍ਹਾ ਸੀਗੇ ਕਸ਼ਮੀਰ 'ਚ? 84 ਵਾਲਾ ਮੁੱਦਾ ਲੈ ਲੈਂਦੇ ਪੰਜਾਬ 'ਚ, ਤੇ ਇੱਦਾਂ ਹੀ 370 ਧਾਰਾ ਵਾਲੇ ਲੈ ਲੈਂਦੇ ਆ। ਵਾਜਪਾਈ ਸਾਹਿਬ ਵੀ ਕਹਿੰਦੇ ਹੁੰਦੇ ਸੀ ਜੀ ਵੀ 370 ਧਾਰਾ ਡਾਵਾਂਗੇ, ਹੁਣ ਇਹ ਆਪਣੇ ਮੋਦੀ ਸਾਹਿਬ ਵੀ ਕਹਿੰਦੇ ਸੀ ਵੀ ਆਉਂਦੇ 370 ਧਾਰਾ ਡਾਵਾਂਗੇ ਜੀ। ਤੇ ਜਦੋਂ ਬਾਰਡਰ ਕ੍ਰੋਸ ਕਰਦੇ ਆ ਕਸ਼ਮੀਰ ਵੱਲ ਨੂੰ ਜਾਂਦੇ ਆ, ਉਹ ਜਿੱਦਾਂ ਸ਼ੇਰ ਦੇ ਗਲ ਬੱਕਰੀ ਵਾਲੀ ਗੱਲ ਹੋ ਜਾਂਦੀ ਆ ਜੀ ਜੀ। ਤੇ ਜੇ ਤੁਸੀਂ ਲੋਕਾਂ ਦੀ ਗੱਲ ਕਰਦੇ ਵੀ ਲੋਕ ਨਾ ਲੋਕ ਇਹਨਾਂ ਦੇ ਦੁਆਲੇ ਆਉਣ ਚਾਹੁੰਦੇ ਹੋਣ, ਤੇ ਉਹ ਤੇ ਫਿਰ ਪਾਕਿਸਤਾਨ ਤੇ ਹਿੰਦੁਸਤਾਨ ਦੇ 2 ਟੁਕੜੇ ਹੀ ਨਾ ਹੁੰਦੇ ਜੇ ਲੋਕਾਂ ਦੀ ਮਰਜ਼ੀ ਹੁੰਦੀ, ਤੇ ਉਦੋਂ ਤੋਂ ਲੈ ਕੇ 3 ਜੰਗਾਂ ਫਿਰ ਲੜ ਲਈਆਂ ਨੇ। ਨਹੀਂ ਬਿਲਕੁਲ ਠੀਕ ਹੈ ਪ੍ਰਗਟ ਜੀ, ਪਰ ਹੁਣ ਮੇਰੇ ਖਿਆਲ ਸਮਾਂ ਆ ਗਿਆ ਵਾ ਵੀ ਲੋਕੀ ਆਪਣੀ ਜਿਹੜੀ ਵੋਇਸ ਆ, ਆਪਣਾ ਵਿਚਾਰ ਆ, ਉਹ ਜ਼ਰੂਰ ਪ੍ਰਗਟ ਕਰਨ ਲੱਗ ਪੈਣ, ਉਹਨੂੰ ਅਹਿਮੀਅਤ ਦਿੱਤੀ ਜਾਵੇ। ਔਰ ਮੇਰੇ ਖਿਆਲ ਅਸੀਂ ਇਸੇ ਕਰਕੇ ਅਸੀਂ ਹਰ ਕੁਝ ਸਾਲਾਂ ਬਾਅਦ ਚੋਣਾਂ ਕਰਾਉਂਦੇ ਹਾਂ, ਚੋਣਾਂ ਦੇ ਵਿੱਚ ਜਿਹੜੀ ਲੋਕਾਂ ਦੀ ਜਿਹੜੀ ਰਾਏ ਆ ਉਹ ਬਹੁਤ ਅਹਿਮ ਹੁੰਦੀ ਆ। ਸੋ ਇਸ ਕਰਕੇ ਮੇਰੇ ਖਿਆਲ ਹੌਲੀ ਹੌਲੀ ਲੋਕਾਂ ਦਾ ਵਿਊ ਜਿਹੜਾ ਵਾ ਉਹ ਜਿਹੜਾ ਵਾ ਉਹਨੂੰ ਮੇਰੇ ਖਿਆਲ ਪਹਿਲ ਦੇਣੀ ਚਾਹੀਦੀ ਹੈ। ਇਹ ਮਸਲਾ ਜਿਹੜਾ ਵਾ ਅਸੀਂ ਇਸੇ ਤਰ੍ਹਾਂ ਹੀ ਵਿਚਾਰਾਂਗੇ। ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਵਾਪਸ ਆ ਕੇ ਭਾਰਤ ਪਾਕਿਸਤਾਨ ਦੇ ਵਿੱਚ ਜਿਹੜੀ ਗੱਲਬਾਤ NSA ਦੋਵਾਂ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰਸ ਦੀ ਜਿਹੜੀ ਗੱਲਬਾਤ ਰੱਦ ਹੋਈ ਆ ਉਹਦੇ ਕੀ ਕਾਰਨ ਸਨ, ਉਹਦੇ ਲਈ ਕੌਣ ਜ਼ਿੰਮੇਵਾਰ ਆ, ਇਹ ਮਸਲਾ ਆਪਾਂ ਇਸੇ ਤਰ੍ਹਾਂ ਹੀ ਇਹਦੇ 'ਤੇ ਤੁਹਾਡੇ ਵਿਊਜ਼ ਵੀ ਲਵਾਂਗੇ, ਇਹ ਮਸਲਾ ਵਿਚਾਰਾਂਗੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਇੱਕ ਵਾਰ ਫਿਰ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਭਾਰਤ ਅਤੇ ਪਾਕਿਸਤਾਨ ਵਿਚਕਾਰ ਜਿਹੜੀਆਂ ਟਾਕਸ ਹੋ ਰਹੀਆਂ ਸੀ NSA ਦੀਆਂ, ਜਿਹੜੀਆਂ ਟਾਕਸ ਰੱਦ ਹੋ ਗਈਆਂ ਵਾ, ਇਹਦੇ ਲਈ ਕੌਣ ਜ਼ਿੰਮੇਵਾਰ ਆ, ਇਹਦਾ ਕਿੰਨਾ ਕੁ ਦੋਵਾਂ ਮੁਲਕਾਂ ਦੇ ਤਲੁਕਾਤ ਦੇ ਵਿੱਚ ਤਲੁਕਾਤ ਦੇ ਉੱਤੇ ਕਿੰਨਾ ਕੁ ਨੁਕਸਾਨ ਹੋਇਆ ਵਾ, ਇਸ ਮਸਲੇ 'ਤੇ ਅਸੀਂ ਤੁਹਾਡੇ ਵਿਚਾਰ ਵੀ ਜਾਣ ਰਹੇ ਹਾਂ। ਕੁਝ ਸੱਜਣ ਸਾਡੇ ਨਾਲ ਜੁੜੇ ਆ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ ਵਾ। ਹੈਲੋ, ਹਾਂ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਕੌਣ ਬੋਲ ਰਹੇ? ਹਾਂਜੀ ਕੁਲਵੰਤ ਸਿੰਘ ਮੈਰੀਲੈਂਡ ਤੋਂ। ਹਾਂਜੀ ਹਾਂਜੀ ਕੁਲਵੰਤ ਸਿੰਘ ਜੀ, ਦੱਸੋ ਕੀ ਕਹਿਣਾ ਜੀ? ਮੇਰਾ ਕਹਿਣਾ ਇਹ ਹੈ ਜੀ, ਮੈਂ ਥੋੜ੍ਹਾ ਜਿਹਾ ਪਿੱਛੇ ਜਾਵਾਂ ਕਿ ਪੱਤਰਕਾਰ ਡਾਕਟਰ ਤਾਹਿਰ ਮਹਿਮੂਦ, ਪਾਕਿਸਤਾਨੀ ਪੱਤਰਕਾਰ ਹੈ ਜਿਹੜਾ ਅਜੀਤ ਚ ਆਰਟੀਕਲ ਲਿਖਦਾ। ਹਾਂਜੀ ਹਾਂਜੀ ਹਾਂਜੀ। ਉਹ ਤਾਂ 16 ਮਾਰਚ 2015 ਨੂੰ ਆਰਟੀਕਲ ਆਇਆ ਅਤੇ ਪੜ੍ਹਿਆ ਸੀ, ਉਹਨੇ ਇਹ ਲਿਖਿਆ ਵਾ ਕਿ ਪਾਕਿਸਤਾਨ ਵਿੱਚ ਜਿਹੜੇ ਜਹਾਦੀ ਲੋਕ ਨੇ ਇਹ 4 ਫਿਰਕਿਆਂ ਹੇਠ ਕੰਮ ਕਰਦੇ ਆ। ਓਕੇ, ਇਹ 4 ਫਿਰਕੇ ਸਨ, ਬਰੇਲਵੀ, ਹਨਫੀ, ਦਿਓਬੰਦੀ ਅਤੇ ਚੌਥਾ ਸੀਆਂ ਫਿਰਕਾ। ਓਕੇ, ਇਹਨਾਂ 4 ਫਿਰਕਿਆਂ ਦੇ ਅੱਡੋ ਅੱਡ ਇਸਲਾਮੀ ਕਾਨੂੰਨ ਨੇ। ਓਕੇ, ਇਹਨਾਂ ਦੇ
2000 ਤੋਂ ਵੱਧ ਮਦਰਸੇ ਜਿਹੜੇ ਨੇ ਇਹਨਾਂ ਦੀ ਪੜ੍ਹਾਈ ਕਰਾਉਂਦੇ ਨੇ, ਜਿਹਦੇ ਵਿੱਚ ਇਸਲਾਮ ਬਾਰੇ ਤੇ ਮਗਰੋਂ ਦੱਸਿਆ ਜਾਂਦਾ ਪਰ ਦੂਜੀ ਸਿੱਖਿਆ ਵੱਧ ਦਿੱਤੀ ਜਾਂਦੀ ਹੈ, ਜਿਹੜੇ ਮਾਂ ਅਰਬਾਂ ਦਿਆਂ ਤੋਂ ਇਹ ਪੈਸੇ ਲੈ ਕੇ ਉਸ ਨਰਸਰੀ ਨੂੰ ਤਿਆਰ ਕਰਦੇ ਨੇ। ਇਹਨਾਂ 2000 ਤੋਂ ਵੱਧ ਮਦਰਸਿਆਂ ਵਿੱਚ 10 ਲੱਖ ਬੱਚੇੜਾ ਵਾ ਉਹ ਐਜੂਕੇਸ਼ਨ ਲੈ ਰਿਹਾ ਵਾ। ਐਜੂਕੇਸ਼ਨ ਕਿਸ ਤਰ੍ਹਾਂ ਦੀ ਆ ਕਿ ਉੱਥੇ ਨਾ ਕਿਸੇ ਕਮਿਸ਼ਨਰ ਨਾ ਕਿਸੇ ਆਈ ਜੀ ਨੂੰ ਇਹ ਜਾਣ ਦੀ ਇਜਾਜ਼ਤ ਆ, ਅੰਦਰ ਜਿਹਨੂੰ ਮੋਹਤਮ ਕਹਿੰਦੇ ਨੇ ਉੱਥੋਂ ਦਾ ਜਿਹੜਾ ਮਦਰੱਸੇ ਦਾ ਇੰਚਾਰਜ ਆ। ਜਦੋਂ ਇਹ ਹਾਲ ਹੋਵੇ ਮੁਲਕ ਦੇ ਅੰਦਰਲਾ ਤੇ ਇਹ ਜਿਹੜੀਆਂ ਸਿਵਲ ਸਰਕਾਰਾਂ ਨੇ ਜਿਹਨਾਂ ਨੂੰ ਅਸੀਂ ਕਹਿੰਦੇ ਹਾਂ ਚੁਣੀ ਸਰਕਾਰ ਆ ਪਾਕਿਸਤਾਨ ਦੀ, ਉਹ ਗੱਲ ਕਿਸ ਤਰ੍ਹਾਂ ਕਰ ਸਕਦੀ ਆ ਦੂਜੇ ਮੁਲਕ ਨਾਲ ਜਿਹਦੇ ਮਗਰ ਆਈ ਐਸ ਆਈ ਤੇ ਜਾਂ ਕਹਿ ਲਈਏ ਵੀ ਫੌਜ ਨੇ ਡੰਡਾ ਰੱਖਿਆ ਵਾ। ਇਸ ਲਈ ਮੈਂ ਵੱਧ ਕਸੂਰਵਾਰ ਇਹਨੂੰ ਸਮਝਣਾ ਕਿਉਂਕਿ ਜਿਹੜੇ ਵੀ ਅੱਤਵਾਦੀ ਫੜੇ ਜਾਂਦੇ ਨੇ ਜਿਵੇਂ ਨਿਵੇਦ ਫੜਿਆ ਗਿਆ ਇਹਦਾ ਅਖਬਾਰ ਨੇ ਦਿੱਤਾ ਵਾ, ਇਹਦਾ ਵੋਟਰ ਲਿਸਟ ਵਿੱਚੋਂ ਨਾਂ ਕੱਟ ਦਿੱਤਾ। ਕੁਲਵੰਤ ਸਿੰਘ ਜੀ ਇਹ ਦੱਸੋ ਜੇ ਆਹ ਹਾਲਾਤ ਆ ਤੇ ਫਿਰ ਸਾਨੂੰ ਗੱਲਬਾਤ ਜੇ ਕਰਨੀ ਆ ਤੇ ਕਿਹਦੇ ਨਾਲ ਗੱਲਬਾਤ ਕਰਨੀ ਚਾਹੀਦੀ ਪਾਕਿਸਤਾਨ ਦੇ ਵਿੱਚ? ਵੇਖੋ ਪਾਕਿਸਤਾਨ ਨਾਲ ਗੱਲ ਤੇ ਜਮਹੂਰੀਅਤ ਚੁਣੀ ਹੋਈ ਸਰਕਾਰ ਨਾਲ ਹੋਣੀ ਚਾਹੀਦੀ ਕਿਉਂਕਿ ਮੋਹਰੇ ਤੇ ਉਹ ਆ, ਪਰ ਮਗਰ ਉਹ ਨੇ ਸਰਤਾਜ ਜੀਜ ਵਰਗੇ ਅੱਜ ਬਿਆਨ ਇੱਕ ਤੇ ਅਗਲੇ ਦਿਨ ਬਦਲ ਕੇ ਦੂਜਾ ਬਿਆਨ ਕਿਉਂਕਿ ਇਹਨਾਂ ਦੀ ਕੁੰਡੀ ਪਿੱਛੋਂ ਹਿਲਦੀ ਆ। ਇਹ ਤੇ ਦੇਖੋ ਅਮਰੀਕਾ ਦੀ ਬੜੀ ਕਲੀਅਰ ਪਾਲਿਸੀ ਆ, ਉਹ ਪਾਕਿਸਤਾਨ ਪ੍ਰਤੀ ਉਹਨਾਂ ਦੀ ਬੜੀ ਕਲੀਅਰ ਉਹਨਾਂ ਦੀ ਫੋਰਨ ਪਾਲਿਸੀ ਆ, ਨੈਸ਼ਨਲ ਪਾਲਿਸੀ ਆ, ਔਰ ਉਹ ਪੋਲਿਸੀ ਸ਼ਾਇਦ ਕਾਮਯਾਬ ਇਸ ਕਰਕੇ ਹੋ ਰਹੀ ਆ ਵੀ ਉਹ ਉੱਥੇ ਜਿਹੜੀਆਂ ਪਾਵਰਸ ਆ ਜਿਹੜੀਆਂ ਦੀ ਕੋਈ ਅਹਿਮੀਅਤ ਆ ਉੱਥੇ ਉਹਨਾਂ ਨਾਲ ਗੱਲਬਾਤ ਕਰਦੇ ਆ ਔਰ ਉਹਨਾਂ ਨਾਲ ਲਗਾਤਾਰ ਉਹ ਰਾਬਤਾ ਉਹਨਾਂ ਨੇ ਬਣਾਇਆ ਵਾ। ਸੋ ਤੁਹਾਨੂੰ ਲੱਗਦਾ ਵਾ ਵੀ ਸਾਨੂੰ ਉੱਥੋਂ ਦੀ ਫੌਜ ਦੇ ਨਾਲ ਉੱਥੋਂ ਦੀ ISI ਦੇ ਨਾਲ ਕੁਝ ਰਾਬਤਾ ਬਣਾਉਣ ਦੀ ਲੋੜ ਆ? ਵੇਖੋ ਮੇਰਾ ਇਹ ਕਹਿਣਾ ਵਾ ਵੀ ਚੁਣੀ ਸਰਕਾਰ ਜਿਹੜੀ ਆ ਜਦੋਂ ਇਹ ਫੌਜ ਉਹਨੂੰ ਹੀ ਗਾੜੀ ਕਰਦੀ ਹੈ ਜਾਂ ਹੋਣਾ ਵੀ ਉਹਦਾ ਹੀ ਗਾੜੀਦਾ ਪਰ ਪਿੱਛੋਂ ਕੁੰਡੀ ਉਹਨਾਂ ਹੋਣੀ ਹੈ ਤੇ ਗੱਲ ਕਿਸ ਤਰ੍ਹਾਂ ਹੋ ਜਾਏਗੀ? ਠੀਕ ਹੈ, ਤੁਹਾਡਾ ਮਤਲਬ ਵੀ ਗੱਲਬਾਤ ਦਾ ਕੋਈ ਫਾਇਦਾ ਹੀ ਕੋਈ ਨਹੀਂ ਗਾ, ਸੋ ਕਿਉਂਕਿ ਜਿਹੜੀ ਅਗਲੀ ਜਿਹੜੀ ਸਰਕਾਰ ਸਾਡੇ ਨਾਲ ਗੱਲ ਕਰਦੀ ਉਹ ਸਿਰਫ ਇੱਕ ਫਰੰਟ ਆ ਔਰ ਪਿੱਛੋਂ ਸਾਰਾ ਕੰਟਰੋਲ ਜਿਹੜਾ ਕਿਸੇ ਹੋਰ ਦਾ ਵਾ। ਕੁਲਵੰਤ ਸਿੰਘ ਜੀ ਬਹੁਤ ਬਹੁਤ ਧੰਨਵਾਦ, ਦੇਖਦੇ ਹਾਂ ਸਾਡੇ ਅਗਲੇ ਜਿਹੜੇ ਕਾਲਰ ਨੇ ਉਹਨਾਂ ਦਾ ਕੀ ਸੁਝਾਅ ਆ। ਹੈਲੋ, ਹੈਲੋ, ਹਾਂਜੀ ਹਾਂਜੀ ਭਾਈ ਸਾਹਿਬ ਕੌਣ ਬੋਲ ਰਹੇ? ਸੰਧੂ ਸਾਹਿਬ ਸਤਿ ਸ਼੍ਰੀ ਅਕਾਲ ਜੀ, ਹਰਮਿੰਦਰ ਸਿੰਘ ਬੋਲਦਾ ਜੀ। ਹਾਂਜੀ ਹਾਂਜੀ ਹਰਮਿੰਦਰ ਸਿੰਘ ਜੀ ਦੱਸੋ ਕੀ ਕਹਿਣਾ ਜੀ? ਹਾਂਜੀ ਹਾਂਜੀ ਸੰਧੂ ਸਾਹਿਬ, ਦੇਖੋ ਜੀ ਇਹ ਗੱਲਬਾਤ ਹੋਣੀ ਜ਼ਰੂਰ ਚਾਹੀਦੀ ਸੀ ਜੀ, ਵੈਸੇ ਇਹਦਾ ਨੁਕਸਾਨ ਜ਼ਿਆਦਾ ਇੰਡੀਆ ਨੂੰ ਹੀ ਹੋਇਆ ਜੀ, ਕਿਉਂਕਿ ਉੱਦਾਂ ਵੀ ਦੇਖੋ ਜੀ ਇਹ ਜਿਹੜੇ ਇਹਦੇ ਹੈਗੇ ਹੁਰੀਅਤ ਨੇਤਾ ਜਿਹੜੇ ਮੀਰ ਬਾਈ ਫਰੂਕ ਕਿਹੜਾ ਜਾਂ ਜਸ਼ਨ ਮਲਿਕ, ਉੱਦਾਂ ਵੀ ਇਹ ਪਾਕਿਸਤਾਨ ਜਾਂਦੇ ਰਹਿੰਦੇ ਨੇ, ਉੱਥੇ ਜਾ ਕੇ ਚੈਨਲਾਂ ਤੇ ਇੰਨੀ ਜ਼ਹਿਰ ਉਗਲਦੇ ਨੇ ਸੁਣੀ ਦਾ ਸਾਰੇ ਪਾਕਿਸਤਾਨੀ ਚੈਨਲਾਂ ਤੇ ਜੀ, ਤੇ ਇੱਥੇ ਜੇ ਇਹਨੂੰ ਮਿਲਣ ਦੇ ਤੇ ਕੋਈ ਇਹਦੇ 'ਚ ਤਾਂ ਕੋਈ ਹਰਜ ਨਹੀਂ ਦਾ, ਪਰ ਇੰਡੀਆ ਨੂੰ ਤਾਂ ਗੱਲ ਕਰਨੀ ਚਾਹੀਦੀ ਸੀ ਨਾ ਜੋ ਇਹਨਾਂ ਕੋਲ ਸਬੂਤ ਤੇ ਹੁਣ ਸਾਰਾ ਦਾਊਦ ਇਬਰਾਹਿਮ ਉੱਥੇ ਬੈਠਾ ਜੀ, ਪਰ ਇਹ ਕੁਛ ਨਹੀਂ ਕਰਨ ਜੋਗੇ ਜੀ, ਗੱਲਾਂ ਹੀ ਮਾਰਨੇ ਵਾਲੇ ਨੇ। ਪਹਿਲਾਂ ਇਲੈਕਸ਼ਨਾਂ ਤੋਂ ਮੋਦੀ ਸਾਹਿਬ ਕਹਿੰਦੇ ਜੇ ਇੱਕ ਦਾ ਸਿਰ ਵੱਢਣਗੇ 10 ਸਿਰ ਵੱਢ ਦੂੰਗਾ, ਹੁਣ ਕਿਹੜੀ ਬਿੱਲ 'ਚ ਵੜ ਗਏ ਜੀ, ਕੋਈ ਜਵਾਬ ਤਾਂ ਦੇਣੇ ਇਹਨਾਂ ਨੂੰ ਜੀ। ਬਿਲਕੁਲ ਹਰਮਿੰਦਰ ਸਿੰਘ ਜੀ, ਮੇਰਾ ਖਿਆਲ ਆ ਗੱਲਬਾਤ ਜਿਹੜੀ ਸੀ ਇਹਦਾ ਕੋਈ ਕੋਸ਼ਿਸ਼ ਕਰਨੀ ਚਾਹੀਦੀ ਸੀ ਵੀ ਕਿਸੇ ਵੀ ਹਾਲਤ ਦੇ ਵਿੱਚ ਇਹ ਰੱਦ ਨਾ ਹੋਵੇ, ਕਿਉਂਕਿ ਇਹ ਵੀ ਲੱਗ ਰਿਹਾ ਕਿ ਕਸ਼ਮੀਰੀ ਵਕਫਾਦੀ ਲੀਡਰ ਜਿਵੇਂ ਕਿ ਤੁਸੀਂ ਆਪ ਹੀ ਦੱਸਿਆ ਵਾ ਗਿਲਾਨੀ, ਮੀਰ ਵਾਇਜ਼, ਸ਼ਬੀਰ ਸ਼ਾਹ ਜਾਂ ਬਾਕੀ ਜਿਹੜੇ ਆ ਇਹਨਾਂ ਦੀ ਮੀਟਿੰਗਾਂ ਦਾ ਵੱਡਾ ਮਸਲਾ ਇਹਨਾਂ ਨੂੰ ਬਣਾ ਕੇ ਜਿਹੜੀ ਮੀਟਿੰਗ ਹੋਣੀ ਸੀਗੀ ਇਹਨਾਂ ਲੀਡਰਸ ਨੂੰ ਇੰਨੀ ਅਹਿਮੀਅਤ ਅਸੀਂ ਦੇ ਦਿੱਤੀ ਆ ਵੀ ਇਨਫੈਕਟ ਇੰਨੀ ਮਹੱਤਤਾ ਸ਼ਾਇਦ ਉਹ ਡਿਜ਼ਰਵ ਵੀ ਨਹੀਂ ਸੀ ਕਰਦੇ। ਜੇ ਪਾਕਿਸਤਾਨ ਇਹਨਾਂ ਲੀਡਰਾਂ ਨੂੰ ਕਸ਼ਮੀਰ ਉੱਪਰ ਗੱਲਬਾਤ ਵਿੱਚ ਸ਼ਾਮਿਲ ਕਰਨਾ ਚਾਹੁੰਦਾ ਵਾ ਤਾਂ ਮੇਰੇ ਖਿਆਲ ਸਾਨੂੰ ਚਾਹੀਦਾ ਸੀ ਕਿ ਉੱਥੇ ਜਿਹੜੇ ਚੁਣੇ ਹੋਏ ਲੀਡਰ ਆ ਜਿਹੜੇ ਇਲੈਕਸ਼ਨ ਜਿੱਤੇ ਆਏ ਹੁਣ ਜਿੱਤੇ ਆ ਜਿਹੜੇ ਪਹਿਲਾਂ ਜਿੱਤੇ ਸੀਗੇ, ਫਰੂਕ ਅਬਦੁੱਲਾ, ਉਮਰ ਅਬਦੁੱਲਾ, ਮੁਫਤੀ ਸੈਦ ਅਤੇ ਗੁਲਾਮ ਨਬੀ ਆਜ਼ਾਦ ਵਗੈਰਾ ਵਰਗੇ ਜਿਹੜੇ ਲੀਡਰ ਆ, ਅਸੀਂ ਉਹਨਾਂ ਨੂੰ ਸ਼ਾਮਿਲ ਕਰ ਲੈਂਦੇ ਉਸ ਗੱਲਬਾਤ ਦੇ ਵਿੱਚ। ਆਫਟਰ ਆਲ ਜੇ ਕਸ਼ਮੀਰ ਦਾ ਮਸਲਾ ਡਿਸਕਸ ਹੋਣਾ ਵਾ ਤਾਂ ਕਸ਼ਮੀਰੀ ਉਸ ਮੀਟਿੰਗ ਦੇ ਵਿੱਚ ਸ਼ਾਮਿਲ ਨਾ ਹੋਣ ਤਾਂ ਉਹ ਗੱਲਬਾਤ ਜਿਹੜੀ ਆ ਉਹ ਅਧੂਰੀ ਰਹਿ ਜਾਂਦੀ ਆ। ਪਰ ਇਹ ਗੱਲਬਾਤ ਜਿਹੜੀ ਆ ਇਹ ਜਾਂ ਵਿਦੇਸ਼ ਮੰਤਰੀ ਜਾਂ ਪ੍ਰਾਈਮ ਮਿਨਿਸਟਰ ਦੇ ਲੈਵਲ 'ਤੇ ਹੋਣੀ ਚਾਹੀਦੀ ਹੈ, NSC ਦੀ ਮੀਟਿੰਗ ਦੇ ਵਿੱਚ ਜਿਹੜੀ ਇਹੋ ਜਿਹੇ ਲੋਕਾਂ ਨੂੰ ਸ਼ਾਮਿਲ ਕਰਨ ਦਾ ਜਾਂ ਕਸ਼ਮੀਰ ਦਾ ਮਸਲਾ ਜਿਹੜਾ ਚੁੱਕਣ ਦਾ ਮੇਰੇ ਕੋਲ ਬੁਰਾ ਮਤਲਬ ਨਹੀਂ। ਸੋ ਇਸ ਹੱਦ ਤੱਕ ਸ਼ਾਇਦ ਜਿਹੜੀ ਭਾਰਤ ਦੀ ਪੋਜੀਸ਼ਨ ਆ ਉਹ ਸ਼ਾਇਦ ਸਹੀ ਸੀ। ਹਾਂਜੀ ਹਰਮਿੰਦਰ ਸਿੰਘ ਜੀ, ਕੁਝ ਹੋਰ ਵੀ ਕਹਿ ਰਹੇ ਤੁਸੀਂ? ਹਾਂਜੀ ਹਾਂਜੀ ਸੰਧੂ ਸਾਹਿਬ, ਮੇਰਾ ਕਹਿਣ ਦਾ ਮਤਲਬ ਜੀ ਦੇਖੋ ਜੀ ਪਾਕਿਸਤਾਨ ਦਾ ਜੋ ਕਹਿੰਦੇ ਹੁੰਦੇ ਨੇ ਕਮਾਂਡ ਹੈ ਨਾ ਜੀ, ਉਹ ਹੈਗੀ ਮਿਲਟਰੀ ਦੇ ਹੱਥ 'ਚ, ਇਹ ਤਾਂ ਮੂਹਰੇ ਉੱਤੇ ਤੁਰੇ ਫਿਰਦੇ, ਇਹਨਾਂ ਕੋਲ ਕੋਈ ਉਹ ਨਹੀਂ ਹੈ ਜੀ। ਜਿੰਨਾ ਚਿਰ
ਕੋਈ ਉਹਨਾਂ ਦੀ ਕੀ ਉਹ ਨਹੀਂ ਕਰਦੀ ਨਾ ਜਾਂ ISI ਗੱਲਬਾਤ ਦੇ ਵਿੱਚ ਕੋਈ ਦਖਲ ਨਹੀਂ ਦਿੰਦੀ ਉਹਨਾਂ ਚਿਰ ਇਹ ਮਸਲਾ ਹੱਲ ਹੋਣ ਵਾਲਾ ਨਹੀਂ ਹੈ ਜੀ ਬਾਕੀ ਇੰਡੀਆ ਨੂੰ ਕੰਮ ਮੋਟਾ ਸਖ਼ਤ ਹੋਣਾ ਚਾਹੀਦਾ ਜੀ ਇਹਨਾਂ ਨੂੰ ਪੈਸੇ ਵੀ ਦੇਈ ਜਾਂਦੇ ਨੇ ਹੁਰੀਅਤ ਕਾਨਫਰੰਸਾਂ ਇਹ ਸਾਰੇ ਪੈਸੇ ਲੈਂਦੇ ਨੇ ਇਹਨਾਂ ਦੇ ਇੰਡੀਆ ਗੌਰਮੈਂਟ ਤੋਂ ਜੀ ਬਿਲਕੁਲ ਬਿਲਕੁਲ ਪਿੱਛੇ ਜਿਹੜੇ ਕਿਤਾਬ ਵੀ ਆਈ ਆ ਉਹਦੇ 'ਚ ਵੀ ਆਹ ਗੱਲਾਂ ਜਿਹੜੀਆਂ ਅਸੀਂ ਦਰਜ ਸੀ ਇਨਫੈਕਟ ਭਾਰਤ ਪਾਕਿਸਤਾਨ ਦੀ ਗੱਲਬਾਤ ਰੱਦ ਹੋਣ ਕਰਕੇ ਦੁਨੀਆ ਦੇ ਵੱਖਰੇ ਵੱਖਰੇ ਮੁਲਕਾਂ ਦੇ ਵਿੱਚ ਕਾਫੀ ਨਿਰਾਸ਼ਾ ਹੋਈ ਆ ਅਮਰੀਕਾ ਦੇ ਸਟੇਟ ਡਿਪਾਰਟਮੈਂਟ ਦੇ ਜਿਹੜੇ ਸਪੋਕਸਮੈਨ ਨੇ ਜੌਨ ਕਰਬੀ ਉਹਨਾਂ ਨੇ ਵੀ ਨਿਰਾਸ਼ਾ ਦਾ ਜਿਹੜੇ ਇਜ਼ਹਾਰ ਕੀਤਾ ਵਾ ਇਸ ਦਾ ਇਹ ਵੀ ਮਤਲਬ ਹੈ ਕਿ ਦੋਵਾਂ ਮੁਲਕਾਂ ਦੇ ਜਿਹੜੇ ਬਾਰਡਰ 'ਤੇ ਜਿਹੜੀ ਟੈਨਸ਼ਨ ਆ ਉਹ ਉਸੇ ਤਰ੍ਹਾਂ ਬਰਕਰਾਰ ਰਹੂਗੀ ਪਿਛਲੇ 2 ਮਹੀਨਿਆਂ ਦੇ ਵਿੱਚ ਕਰੀਬ 90 ਤੋਂ 100 ਸੀਜ਼ ਫਾਇਰ ਵਾਇਲੇਸ਼ਨਸ ਬਾਰਡਰ 'ਤੇ ਹੋਈਆਂ ਸੋ ਜਿਹੜੇ ਬਾਰਡਰ ਦੇ ਇਲਾਕੇ ਆ ਉਹ ਐਕਚੁਲੀ ਵਿਚਾਰੇ ਜਿਹੜੇ ਆ ਉਹ ਜ਼ਿਆਦਾ ਸਫ਼ਰ ਇਸ ਚੀਜ਼ ਕਰਕੇ ਕਰਦੇ ਆ ਦੇਖਦੇ ਹਾਂ ਸਾਡੇ ਅਗਲੇ ਸੱਜਣ ਜਿਹੜੇ ਨੇ ਕਾਲਰ ਜਿਹੜੇ ਆ ਉਹ ਕੀ ਵਿਚਾਰ ਜਿਹੜੇ ਸਾਂਝੇ ਕਰਨਾ ਚਾਹੁੰਦੇ ਆ ਹੈਲੋ ਹੈਲੋ ਹਾਂਜੀ ਹਾਂਜੀ ਭਾਈ ਸਾਹਿਬ ਕੌਣ ਬੋਲ ਰਹੇ ਭੁਪਿੰਦਰ ਸਿੰਘ ਜੀ ਹਾਂਜੀ ਭੁਪਿੰਦਰ ਸਿੰਘ ਜੀ ਦੱਸੋ ਭਾਰਤ ਪਾਕਿਸਤਾਨ ਦੀ ਗੱਲਬਾਤ ਜਿਹੜੀ ਰੱਦ ਹੋਈ ਆ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਮੇਰਾ ਇਹ ਵਿਚਾਰ ਹੈ ਜੀ ਇਹ ਗੱਲਬਾਤ ਜਿਹੜੀ ਰੱਦ ਨਹੀਂ ਸੀ ਹੋਣੀ ਚਾਹੀਦੀ ਓਕੇ ਇਹ ਬਹੁਤ ਮਾੜੀ ਗੱਲ ਹੋਈ ਆ ਗੱਲਬਾਤ ਦਾ ਰੱਦ ਹੋਣਾ ਔਰ ਬਿਨਾਂ ਗੱਲਬਾਤ ਤੋਂ ਕੋਈ ਵੀ ਮਸਲਾ ਦੁਨੀਆਂ ਦੇ ਵਿੱਚ ਹੱਲ ਨਹੀਂ ਹੁੰਦਾ ਗੱਲਬਾਤ ਟੇਬਲ ਟਾਕ ਹੋਵੇ ਸਾਰਾ ਕੁਝ ਹੱਲ ਹੁੰਦਾ ਵਾ ਦੂਜੀ ਗੱਲ ਹੈ ਕਿ ਮੇਰੇ ਵਿਚਾਰ ਦੇ ਵਿੱਚ ਇਹ ਆ ਕਿ ਇਹ ਜਿਹੜੇ ਸਮੱਸਿਆ ਵਾ ਇਹ ਸਾਰੀ ਪਾਰਟੀਸ਼ਨ ਦਾ ਕਰਕੇ ਪੈਦਾ ਹੋਈ ਆ ਜਿਹੜੀ ਹਿੰਦੁਸਤਾਨ ਪਾਕਿਸਤਾਨ ਦੀ ਪਾਰਟੀਸ਼ਨ ਹੋਈ ਆ ਜੀ ਜੀ ਹਾਂਜੀ ਤੋ ਇਹ ਮੇਰੇ ਖਿਆਲ ਨਾਲ ਵਾ ਇਹ ਇਹਦਾ ਮਸਲੇ ਦਾ ਹੱਲ ਇਹ ਆ ਕਿ ਹਿੰਦੁਸਤਾਨ ਪਾਕਿਸਤਾਨ ਤੇ ਬੰਗਲਾਦੇਸ਼ ਤਿੰਨਾਂ ਦੇਸ਼ਾਂ ਦੀ ਕੋਈ ਕਨਫੈਡਰੇਸ਼ਨ ਬਣੇ ਇੰਡੀਆ ਪਾਕਿਸਤਾਨ ਤੇ ਬੰਗਲਾਦੇਸ਼ ਦੀ ਕਨਫੈਡਰੇਸ਼ਨ ਬਣੇ ਬਹੁਤ ਇੱਕ ਇੰਟਰਸਟਿੰਗ ਵਿਚਾਰ ਤੁਸੀਂ ਰੱਖਿਆ ਇਹ ਕਨਫੈਡਰੇਸ਼ਨ ਜਿਹੜੀ ਆ ਇਹਦਾ ਕੀ ਫਾਇਦਾ ਹੋਊਗਾ ਔਰ ਕਿਵੇਂ ਚੱਲੂਗੀ ਇਹ ਹਾਂਜੀ ਇਹ ਕਨਫੈਡਰੇਸ਼ਨ ਦੀ ਗੱਲ ਕਰ ਰਹੇ ਤੁਸੀਂ ਤਿੰਨਾਂ ਮੁਲਕਾਂ ਦੀ ਇਹ ਕਿਵੇਂ ਚੱਲੂਗੀ ਔਰ ਇਹਦਾ ਕੀ ਆਧਾਰ ਆ ਇਹਦੇ ਵਿੱਚ ਜੀ ਕੁਝ ਮਸਲੇ ਜਿਹੜੇ ਆ ਉਹ ਮਤਲਬ ਜਿਹੜੇ ਆ ਉਹ ਇਹਨਾਂ ਤਿੰਨਾਂ ਦੇਸ਼ਾਂ ਦੀ ਜਿਹੜੀ ਗੌਰਮੈਂਟ ਬਣ ਜੇ ਕੁਝ ਮਸਲੇ ਜਿਹੜੇ ਤਿੰਨ ਦੇਸ਼ ਸਾਂਝੇ ਕਰ ਲੈਣਾ ਬਾਕੀ ਜਿਹੜੇ ਅੰਦਰੂਨੀ ਮਸਲੇ ਆ ਫਾਈਨੈਂਸ ਜਿਹੜਾ ਉਹ ਆਪੋ ਆਪਣਾ ਹੋਵੇ ਓਕੇ ਬੜਾ ਇੰਟਰਸਟਿੰਗ ਵਿਚਾਰ ਆ ਸ਼ਾਇਦ ਇਹਦੇ ਤੇ ਵੀ ਵਿਚਾਰ ਕਰਨ ਦੀ ਲੋੜ ਆ ਵੀ ਜੇ ਇਹਨਾਂ ਤਿੰਨਾਂ ਮੁਲਕਾਂ ਦੀ ਕਨਫੈਡਰੇਸ਼ਨ ਬਣ ਜੇ ਆਵਾਜਾਈ ਜਿਹੜੀ ਆ ਸੌਖੀ ਹੋ ਜੇ ਔਰ ਫਿਰ ਇੱਕ ਦੂਜੇ ਦੇ ਮਸਲੇ ਜਿਹੜੇ ਆ ਉਹ ਵੀ ਸ਼ਾਇਦ ਸਮਝੇ ਜਾ ਸਕਣਗੇ ਲੱਗਦਾ ਤਾਂ ਮੁਸ਼ਕਲ ਆ ਵੀ ਇਹੋ ਜਿਹੀ ਚੀਜ਼ ਜੇ ਇਹੋ ਜਿਹੀ ਚੀਜ਼ ਹੁੰਦੀ ਤਾਂ ਸ਼ਾਇਦ ਪਾਰਟੀਸ਼ਨਿੰਗ ਨਹੀਂ ਹੋਣੀ ਸੀਗੀ ਇਹ ਸਭ ਕੁਝ 1947 ਤੋਂ ਬਾਅਦ ਹੀ ਹੋਇਆ ਵਾ ਪਰ ਇਸ ਵੇਲੇ ਦੁਬਾਰਾ ਇਹ ਮੁਲਕ ਜਿਹੜੇ ਆ ਕਿਸੇ ਨਾ ਕਿਸੇ ਲੈਵਲ 'ਤੇ ਇੱਕ ਫੰਕਸ਼ਨਲ ਤਰੀਕੇ ਨਾਲ ਦੁਬਾਰਾ ਇਕੱਠੇ ਹੋ ਜਾਣ ਇਹਦੇ ਵਾਸਤੇ ਇੱਕ ਬਹੁਤ ਡਿਫਰੈਂਟ ਟਾਈਪ ਦੀ ਲੀਡਰਸ਼ਿਪ ਚਾਹੀਦੀ ਲੀਡਰਸ਼ਿਪ ਨਹੀਂ ਸ਼ਾਇਦ ਸਟੇਟਸਮੈਨ ਹੋਣੇ ਚਾਹੀਦੇ ਆ ਔਰ ਸਟੇਟਸਮੈਨ ਸਿਰਫ ਇੱਕ ਮੁਲਕ ਦੇ ਵਿੱਚ ਨਹੀਂ ਤਿੰਨਾਂ ਮੁਲਕਾਂ ਦੇ ਵਿੱਚ ਸਟੇਟਸਮੈਨ ਹੋਣੇ ਚਾਹੀਦੇ ਆ ਤਦ ਹੀ ਇਹੋ ਜਿਹੀ ਕਨਫੈਡਰੇਸ਼ਨ ਜਿਹੜੀ ਆ ਤਿੰਨਾਂ ਮੁਲਕਾਂ ਦੀ ਉਹ ਪੋਸੀਬਲ ਹੋ ਸਕਦੀ ਆ ਇਹ ਭੁਪਿੰਦਰ ਸਿੰਘ ਦਾ ਖਿਆਲ ਆ ਦੇਖਦੇ ਹਾਂ ਅਗਲੇ ਸਾਡੇ ਕਾਲਰ ਜਿਹੜੇ ਆ ਉਹਨਾਂ ਦਾ ਕੀ ਨਜ਼ਰੀਆ ਵਾ ਹੈਲੋ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਮੈਂ ਰਾਜਿੰਦਰ ਸਿੰਘ ਸਿੰਬਲ ਬੋਲ ਰਿਹਾ ਕੈਨੇਡਾ ਆਪਣਾ ਅਮਰੀਕਾ ਤੋਂ ਹਾਂਜੀ ਭਾਈ ਸਾਹਿਬ ਕਿਹੜੀ ਜਗ੍ਹਾ ਤੋਂ ਬੋਲ ਰਹੇ ਤੁਸੀਂ ਮੈਂ ਸੈਕਰਾਮੈਂਟੋ ਤੋਂ ਕੈਲੀਫੋਰਨੀਆ ਓਕੇ ਪਹਿਲੀ ਵਾਰੀ ਕਾਲ ਕਰ ਰਹੇ ਸ਼ੋਅ 'ਚ ਨਹੀਂ ਨਹੀਂ ਮੇਰੀ ਰੈਕਸ ਇਸ ਤੋਂ ਪਹਿਲੇ ਵੀ ਇੱਕ ਵਾਰੀ ਹੋਈ ਸੀ 3-4 ਦਿਨ ਪਹਿਲਾਂ ਓਕੇ ਓਕੇ ਦੱਸੋ ਭਾਈ ਸਾਹਿਬ ਕੀ ਕਹਿਣਾ ਚਾਹੁੰਦੇ ਜੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਪਾਕਿਸਤਾਨ ਦੇ ਹਿੰਦੁਸਤਾਨ ਦੀ ਜਿਹੜੀ ਇਹ ਟਾਕ ਫੇਲ ਹੋਈ ਹੈ ਇਹ ਬੜੀ ਅਨਫੋਰਚੁਨੇਟ ਹੈ ਦੋਵਾਂ ਕੰਟਰੀਆਂ ਵਾਸਤੇ ਜੀ ਕਿਉਂਕਿ ਦੋਨੋਂ ਕੰਟਰੀਆਂ ਵਾਸਤੇ ਬਹੁਤ ਬੜਾ ਨੁਕਸਾਨ ਹੈ ਓਕੇ ਦੋਨੋਂ ਪੜੋਸੀ ਕੰਟਰੀਆਂ ਇਹਨਾਂ ਜਿਹੜਾ ਅੱਛਾ ਰਿਲੇਸ਼ਨਸ ਹੋਏ ਦੋਵਾਂ ਕੰਟਰੀਆਂ ਦੇ ਲੋਕਾਂ ਨੂੰ ਫਾਇਦਾ ਹੈ ਓਕੇ ਸ਼ਾਇਦ ਉਹਨਾਂ ਦੇ ਹੁਕਮਰਾਨਾਂ ਨੂੰ ਘੱਟ ਫਾਇਦਾ ਹੋ ਰਿਹਾ ਲੋਕਾਂ ਨੂੰ ਜ਼ਿਆਦਾ ਫਾਇਦਾ ਹੈ ਬਿਲਕੁਲ ਠੀਕ ਹੈ ਪਾਕਿਸਤਾਨ ਨੇ ਮੁੱਦਾ ਰੱਖਿਆ ਕਿ ਬਈ ਕਸ਼ਮੀਰ ਦੇ ਸੈਪਲਿਸ ਨੂੰ ਲਿਆਉਣਾ ਚਾਹੀਦਾ ਹੈ ਸਿੱਧੀ ਗੱਲ ਹੈ ਕਿ ਉੱਥੇ ਕਸ਼ਮੀਰ ਇਲੈਕਸ਼ਨ ਹੋਈ ਹੈ ਜੀ ਉੱਥੇ ਮੈਜੋਰਿਟੀ ਆਫ ਜਿਹੜੇ ਲੋਕ ਹਨ ਹੈਲੋ ਹਾਂ ਹਾਂ ਬਿਲਕੁਲ ਠੀਕ ਹੈ ਅੱਛਾ ਜਿੱਥੇ ਮੈਜੋਰਿਟੀ ਆਫ ਲੋਕ ਹਨ ਉਹਨਾਂ ਨੇ ਉਹ ਡੈਮੋਕ੍ਰੈਟਿਕ ਗੌਰਮੈਂਟ ਚੁਣੀ ਹੋਈ ਹੈ ਤਾਂ ਮੈਂ ਸਮਝਦਾ ਕਿ ਪਾਕਿਸਤਾਨ ਕਿਸ ਵੇ ਤੇ ਇਹਨਾਂ ਨੂੰ ਬੜਾ ਰਿਪ੍ਰੈਜੈਂਟ ਦੇ ਰਿਹਾ ਹੈ ਇਹ ਸਿਰਫ ਸਟਾਫ ਨੂੰ ਡਿਸਟਰਬ ਕਰਨ ਵਾਸਤੇ ਵਰਲਡ ਦੀ ਜਿਹੜਾ ਹੈ ਲੋਕਾਂ ਦੀ ਇੰਟੈਂਸ਼ਨ ਕਸ਼ਮੀਰ ਦੇ ਫੋਰਸ ਕਰਨ ਦੀ ਕੋਸ਼ਿਸ਼ ਕਰ ਰਿਹਾ ਸੋ ਜੀ ਮੈਨੇ ਇੱਕ ਵਾਰੀ ਆਰਟੀਕਲ ਪੜ੍ਹਿਆ ਸੀ ਟਾਈਮਸ ਆਫ ਇੰਡੀਆ ਵਿੱਚ ਉਹ ਪਾਕਿਸਤਾਨ ਦਾ ਸਰਵੇ ਸੀ ਉਹਦੇ ਵੀ ਦੱਸਿਆ ਗਿਆ ਕਿ 65% ਜਿਹੜੇ ਲੋਕ ਹੈ ਪਾਕਿਸਤਾਨ ਦੇ ਦੇ ਵਾਂਟ ਟੂ ਗੁੱਡ ਰਿਲੇਸ਼ਨ ਵਿਦ ਇੰਡੀਆ 35% ਜਿਹੜੇ ਲੋਕ ਹੈ ਗੈਰ ਸਨ ਤੋ ਇਹ ਜਿਹੜਾ ਹੈ ਪਾਕਿਸਤਾਨ ਜਿਹੜਾ ਤੇ ਤੁਹਾਨੂੰ ਪਤਾ ਹੈ ਆਰਮੀ ਹਕੂਮਤ ਹੈ ਉੱਥੇ ਹਕੂਮਤ ਹੈ ਨਾ ਹੀ ਨਹੀਂ ਹੈ ਤੋ ਉਹਨਾਂ ਦੀ ਜਿਹੜੀ ਸੋਚ ਹੈ ਸਿਰਫ ਇੱਕ ਡਿਕਟੇਸ਼ਨ ਤੋਂ ਹੀ ਕਰ ਰਹੇ ਹਨ ਉੱਥੇ ਪ੍ਰਾਈਮ ਮਿਨਿਸਟਰ ਬਾਏ ਨਾਮ ਹੈ ਤੋ ਮੈਂ ਸਮਝਦਾ ਇੰਡੀਆ ਦੀ ਇੰਡੀਆ ਤਰਫੋਂ ਜਿਹੜੀ ਮੋਦੀ ਗੌਰਮੈਂਟ ਹੈ ਮੋਦੀ ਸਾਹਿਬ ਨੇ ਫਾਰਨ ਮਿਨਿਸਟਰ ਆਪਣੇ ਕੋਲ ਰੱਖਿਆ ਹੈ
ਉਹਦੇ ਵਾਲੇ ਨਾਲ ਵੀ ਬਿਲ ਬਰਾਬਰ ਨਹੀਂ ਹੈ, ਜੋ ਡਿਸਕਸ਼ਨ ਚ ਬਰਾਬਰ ਨਹੀਂ ਪਈ ਤਾਂ ਜ਼ਿਲ੍ਹੇ ਇਹਨੂੰ ਕੋਈ ਵੀ ਜਿਹੜੀ ਗੱਲ ਕਰਨ ਤੋਂ ਪਹਿਲੇ ਪੂਰਾ ਧਿਆਨ ਦੇਣਾ ਚਾਹੀਦਾ ਸੀ। ਪਾਕਿਸਤਾਨ ਕਿੱਥੇ ਤੱਕ ਗੱਲ ਕਰ ਸਕਦਾ, ਕਿੱਥੇ ਨਹੀਂ ਕਰ ਸਕਦਾ। ਇਸ ਵਾਸਤੇ ਇਹਨਾਂ ਦੀ ਫੋਰਨ ਪੋਲਿਸੀ ਟੋਟਲ ਇੰਡੀਆ ਦੀ ਫੇਲ ਹੈ। ਇਸ ਵਾਸਤੇ ਰਿਲੇਸ਼ਨ ਖਰਾਬ ਹੁੰਦਾ, ਮੈਂ ਦੁਬਾਰਾ ਕਹਾਂਗਾ ਵੀ ਹਿੰਦੁਸਤਾਨ ਤੇ ਪਾਕਿਸਤਾਨ ਦੋਵਾਂ ਨਾਲ ਬਹੁਤ ਮਾੜੀ ਗੱਲ ਹੈ, ਇਹ ਹੋਣੀ ਚਾਹੀਦੀ ਹੈ। ਥੈਂਕਸ। ਬਿਲਕੁਲ ਬਿਲਕੁਲ, ਮਿਹਰਬਾਨੀ ਮਿਹਰਬਾਨੀ। ਇਨਫੈਕਟ ਇਸੇ ਕਰਕੇ ਜੋ ਉਹਨਾਂ ਨੇ ਕਿਹਾ ਵਾ, ਮੈਂ ਇਸੇ ਕਰਕੇ ਕਿਹਾ ਸੀਗਾ ਵੀ ਜਿਹੜੇ ਉੱਥੇ ਚੁਣੇ ਹੋਏ ਲੀਡਰ ਆ ਸਾਡੇ ਕਸ਼ਮੀਰ ਦੇ, ਜੇ ਪਾਕਿਸਤਾਨ ਸੈਪਰੇਟਿਸਟ ਲੀਡਰ ਨੂੰ ਇਨਵੋਲਵ ਕਰਨਾ ਚਾਹੁੰਦਾ ਗੱਲਬਾਤ ਦੇ, ਸਾਨੂੰ ਚੁਣੇ ਹੋਏ ਲੀਡਰ ਜਿਹੜੇ ਆ ਉਹ ਵੀ ਨਾਲ ਇਨਵੋਲਵ ਕਰਨੇ ਚਾਹੀਦੇ ਆ। ਮੈਂ ਥੋੜ੍ਹਾ ਜਿਹਾ ਇੱਕ ਹੋਰ ਡਾਇਮੈਂਸ਼ਨ ਵੀ ਇਸ ਇੰਡੋ ਪਾਕ ਕੰਟੈਕਸਟ ਦੇ ਵਿੱਚ ਦੇਣੀ ਚਾਹੁੰਦਾ ਵਾਂ। ਭਾਰਤ ਅਤੇ ਪਾਕਿਸਤਾਨ ਦਰਮਿਆਨ ਟੈਨਸ਼ਨ ਦਾ ਪੰਜਾਬ ਅਤੇ ਪੰਜਾਬ ਦੇ ਉੱਤੇ ਕਾਫੀ ਡੂੰਘਾ ਅਸਰ ਪੈਂਦਾ ਵਾ। ਕੁਝ ਸਾਲ ਪਹਿਲਾਂ ਦੋਵਾਂ ਮੁਲਕਾਂ ਦਰਮਿਆਨ ਵਾਹਗਾ ਅਟਾਰੀ ਲੈਂਡ ਰੂਟ ਜਿਹੜਾ ਵਾ ਇਹ ਖੋਲ੍ਹਿਆ ਗਿਆ ਸੀਗਾ। ਮੁੰਬਈ ਸੂਰਤ ਦੇ ਮੁਕਾਬਲੇ ਇੱਥੋਂ ਕੋਈ ਦੋਵਾਂ ਮੁਲਕਾਂ ਦਰਮਿਆਨ ਕੋਈ ਬਹੁਤਾ ਵਪਾਰ ਤਾਂ ਨਹੀਂ ਹੁੰਦਾ, ਪਰ ਛੋਟੀਆਂ ਮੋਟੀਆਂ ਚੀਜ਼ਾਂ ਮਿਲਾ ਕੇ ਕਰੀਬ 130 ਤੋਂ 140 ਚੀਜ਼ਾਂ ਦਾ ਇੰਪੋਰਟ ਐਕਸਪੋਰਟ ਹੁੰਦਾ ਵਾ। ਸੋ ਇਹ ਜਿਹੜਾ ਆਯਾਤ ਅਤੇ ਨਿਰਯਾਤ ਕਰੀਬ 2500 ਕਰੋੜ ਰੁਪਈਏ ਦਾ ਸਾਲਾਨਾ ਹੁੰਦਾ ਵਾ। ਪਾਕਿਸਤਾਨ ਤੋਂ ਆਪਾਂ ਨੂੰ ਪਤਾ ਹੀ ਆ ਕਿ ਉੱਥੋਂ ਫਲ, ਡਰਾਈ ਫਰੂਟ, ਸੀਮੈਂਟ, ਲੂਣ, ਜਿਪਸਮ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਾ ਇਹ ਆਉਂਦੀਆਂ, ਔਰ ਸਾਡੇ ਇੱਥੋਂ ਪਾਕਿਸਤਾਨ ਨੂੰ ਟਮਾਟਰ, ਅਦਰਕ, ਲਸਣ, ਮਸ਼ੀਨਰੀ, ਕਾਟਨ ਯਾਨ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਾ ਇਹ ਅਸੀਂ ਇੱਥੋਂ ਪਾਕਿਸਤਾਨ ਨੂੰ ਭੇਜਦੇ ਹਾਂ। ਮੇਰਾ ਆਪਣਾ ਮੰਨਣਾ ਹੈ ਕਿ ਜੇ ਬਾਰਡਰ ਦੀਆਂ ਸਟੇਟਾਂ ਨੂੰ ਭਾਰਤ ਪਾਕਿਸਤਾਨ ਗੱਲਬਾਤ 'ਚ ਸ਼ਾਮਲ ਕੀਤਾ ਜਾਏ ਤਾਂ ਦੋਵਾਂ ਮੁਲਕਾਂ 'ਚ ਤਣਾਅ ਜਿਹੜਾ ਵਾ ਘੱਟ ਸਕਦਾ। ਅਫਸੋਸ ਦੀ ਗੱਲ ਹੈ ਕਿ ਜਦੋਂ ਗੋਲੀਬਾਰੀ ਹੁੰਦੀ ਆ ਜਾਂ ਜੰਗ ਲੱਗਦੀ ਆ ਤਾਂ ਇਹ ਪੰਜਾਬ, ਕਸ਼ਮੀਰ, ਰਾਜਸਥਾਨ ਇਹ ਜਿੰਨੇ ਬਾਰਡਰ ਦੀਆਂ ਸਟੇਟਸ ਆ ਇਹ ਰਾਜ ਜਿਹੜੇ ਆ ਇੱਥੇ ਇਹਨਾਂ ਰਾਜਾਂ ਦੇ ਵਿੱਚ ਤਬਾਹੀ ਹੁੰਦੀ ਹੈ, ਇਹ ਤਬਾਹੀ ਚੱਲਦੇ ਆ, ਪਰ ਇਹਨਾਂ ਸਾਰਿਆਂ ਨੂੰ ਗੱਲਬਾਤ ਤੋਂ ਵਾਂਝਾ ਰੱਖਿਆ ਜਾਂਦਾ। ਔਰ ਮੈਂ ਹੈਰਾਨ ਹਾਂ ਕਿ ਕਿਸੇ ਵੀ ਪੰਜਾਬ ਦੀ ਸਿਆਸੀ ਪਾਰਟੀ ਨੇ ਇਹ ਮਸਲਾ ਕਿ ਸਾਨੂੰ ਵੀ ਇਸ ਗੱਲਬਾਤ ਦੇ ਵਿੱਚ ਹਿੱਸਾ ਬਣਾਓ, ਸਾਡੇ ਵੀ ਸਟੇਕਸ ਹੈ ਬੜੇ ਹਾਈ ਆ, ਇਹ ਹੁਣ ਤੱਕ ਕਿਸੇ ਨੇ ਇਹ ਮਸਲਾ ਅੱਜ ਤੱਕ ਨਹੀਂ ਚੁੱਕਿਆ। ਸੋ ਮੈਂ ਇਹ ਨਵੀਂ ਡਾਇਮੈਂਸ਼ਨ ਇੱਕ ਲੈਣਾ ਚਾਹੁੰਦਾ ਕਿ ਬਾਰਡਰ ਸਟੇਟਸ ਨੂੰ ਜੇ ਇਨਵੋਲਵ ਕਰੀਏ ਤਾਂ ਸ਼ਾਇਦ ਇਹ ਮਸਲਾ ਹੱਲ ਹੋ ਸਕਦਾ ਵਾ, ਸੌਖਾ ਹੋ ਸਕਦਾ ਹੱਲ। ਇਸ ਕਰਕੇ ਇਹ ਜਿਹੜਾ ਬ੍ਰੇਕ ਤੋਂ ਬਾਅਦ ਅਸੀਂ ਜੋ ਵਾਪਸ ਆਵਾਂਗੇ, ਸੋ ਇਸ ਮਸਲੇ 'ਤੇ ਵੀ ਮੈਂ ਤੁਹਾਡੇ ਵਿਚਾਰ ਜਿਹੜੇ ਆ ਜ਼ਰੂਰ ਜਾਣਨੇ ਚਾਹਾਂਗੇ। ਹੁਣ ਮਸਲਾ ਹੁਣ ਟਾਈਮ ਹੋ ਗਿਆ ਹੋਰ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਆਪਾਂ ਇਹ ਮਸਲਾ ਇਸੇ ਤਰ੍ਹਾਂ ਇੰਡੋ ਪਾਕਿਸਤਾਨ ਟਾਕਸ ਜਿਹੜੇ ਰੱਦ ਹੋਈਆਂ ਵਾ ਇਹ ਮਸਲਾ ਆਪਾਂ ਵਿਚਾਰਾਂਗੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਇੱਕ ਵਾਰ ਫਿਰ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਇੰਡੋ ਪਾਕਿਸਤਾਨ ਟਾਕਸ ਜਿਹੜੀਆਂ NSA ਲੈਵਲ ਟਾਕਸ ਜਿਹੜੀਆਂ ਵਾ ਉਹ ਪਿੱਛੇ ਜੇ ਰੱਦ ਹੋਈਆਂ ਵਾ, ਇਹਦੇ ਲਈ ਕੌਣ ਜ਼ਿੰਮੇਵਾਰ ਸੀ, ਕੀ ਇਹ ਟਾਕਸ ਜਿਹੜੀਆਂ ਸੀ ਇਹ ਰੱਦ ਹੋਣ ਤੋਂ ਬਚਾਈਆਂ ਜਾ ਸਕਦੀਆਂ ਸੀ, ਇਸ ਮਸਲੇ 'ਤੇ ਕੁਝ ਸਾਡੇ ਨਾਲ ਕਾਲਰ ਜੁੜੇ ਆ, ਦੇਖਦੇ ਹਾਂ ਉਹ ਕੀ ਕਹਿਣਾ ਚਾਹੁੰਦੇ ਆ। ਹੈਲੋ ਹੈਲੋ ਹਾਂਜੀ ਭਾਈ ਸਾਹਿਬ, ਤੁਸੀਂ ਔਨ 에ਅਰ ਜੇ, ਦੱਸੋ ਕੀ ਕਹਿਣਾ ਚਾਹੁੰਦੇ ਜੇ। ਹਾਂਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ ਜਿਹੜਾ ਗੱਲ ਹੈ ਕਿ ਦੋਵੇਂ ਦੇਸ਼ ਜਿਹੜੇ ਇਹ ਨਹੀਂ ਚਾਹੁੰਦੇ ਗੱਲ ਕਰਨੀ ਜੀ, ਤੇ ਜਿਹੜੀ ਡਿਲੇ ਹੋਈ ਹੈ ਟਾਕ ਹੈ ਦੋਵੇਂ ਰਿਸਪੋਂਸੀਬਲ ਹੈ, ਤੇ ਬਾਕੀ ਆ ਜਿਹੜਾ ਹੁਰੀਅਤ ਵਾਲਾ ਜਾਂ ਦੂਜਾ ਤੀਜਾ ਇਹ ਤਾਂ ਸਾਰਾ ਬਹਾਨਾ ਹੈ ਕਿ ਉਹਨਾਂ ਨੂੰ ਇਨਵੋਲਵ ਕੀਤਾ ਜਾਵੇ। ਇੱਦਾਂ ਹੀ ਬਲੋਚਿਸਤਾਨ ਦਾ ਇਸ਼ੂ ਆ, ਬਲੋਚਿਸਤਾਨ ਦੇ ਜਿਹੜੀ BLA ਉਹਨਾਂ ਨੂੰ ਵੀ ਫਿਰ ਇਨਵੋਲਵ ਕੀਤਾ ਜਾਂਦਾ ਕਿਉਂਕਿ ਉਹ ਵੀ ਸਟਰਗਲ ਕਰ ਰਹੇ ਆਪਣੇ ਫਰੀਡਮ ਲਈ ਜੀ। ਤੇ ਜਿਹੜੀ ਨੁਕਸਾਨ ਦੀ ਗੱਲ ਆ ਉਹ ਜਿਹੜੇ ਮੋਸਟਲੀ ਬਾਰਡਰ ਦੇ ਉੱਤੇ ਲੋਕ ਰਹਿੰਦੇ ਆ ਜਾਂ ਬਾਰਡਰ ਏਰੀਏ ਦੇ ਲੋਕ ਆ ਉਹਨਾਂ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਹੈ, ਬਾਕੀ ਜਿਹੜੇ ਦੂਰ ਬੈਠੇ ਉਹਦੇ ਵਿਚਾਰੇ ਉਹ ਤੇ ਤਮਾਸ਼ਾ ਹੀ ਵੇਖ ਰਹੇ ਆ ਤੇ ਆਪਣਾ ਖੇਡ ਹੀ ਖੇਡ ਰਹੇ ਆ ਜੋ ਇਹ ਕੁਛ ਹੋ ਰਿਹਾ ਵਾ। ਤੇ ਜਿਹੜੀਆਂ ਇਹਦੀਆਂ ਫੋਰਨ ਪੋਲਿਸੀਸ ਆ ਇੰਡੀਆ ਦੀਆਂ, ਮੇਰਾ ਨਹੀਂ ਖਿਆਲ ਕਿ ਉਹ ਉਸ ਲੈਵਲ 'ਤੇ ਆ ਕਿ ਜਿਹੜੀਆਂ ਕਿ ਜਸਟੀਫਾਈ ਕਰਦੀਆਂ ਵਾ ਕਿ ਦੇਸ਼ ਦੀ ਜਿਹੜੀ ਉਹ ਰਾਈਟ ਫੋਰਨ ਪੋਲਿਸੀਸ ਆ, ਕਿਉਂਕਿ ਨਾ ਕੋਈ ਹੈਗਾ ਫੋਰਨ ਮਿਨਿਸਟਰ ਇਹਨਾਂ ਦਾ, ਮੋਦੀ ਆਪ ਹੀ ਪਤਾ ਨਹੀਂ ਉਹ ਕਿੰਨੀ ਕੁ ਉਹਨੂੰ ਹਿਸਟਰੀ ਦਾ ਪਤਾ ਵਾ ਜਾਂ ਕੀ ਆ ਉਹ, ਤੇ ਮੇਰਾ ਨਹੀਂ ਖਿਆਲ ਕਿ ਉਹ ਕੋਈ ਜਸਟੀਫਿਕੇਸ਼ਨ ਕਰ ਰਿਹਾ ਕਿ ਜੋ ਕੁਛ ਕਿਹੜੀ ਜਗ੍ਹਾ ਰਹਿੰਦੇ ਜੇ ਅਮਰੀਕਾ ਦੇ ਵਿੱਚ। ਹਾਂਜੀ ਮੈਂ ਨਿਊਜਰਸੀ ਹਾਂ। ਨਿਊਜਰਸੀ ਤੇ ਇੱਥੋਂ ਭਾਰਤ ਚੋਂ ਕਿੱਥੋਂ ਗਏ ਤੁਸੀਂ? ਬਾਕੀ ਉਹਨਾਂ ਦੀਆਂ ਏਜੰਸੀਸ ਬਹੁਤ ਸਟਰੋਂਗ ਆ, ਜਿਹੜਾ ਗੁਫਾਰ ਆ ਉਹਨੂੰ ਸਾਰੀ ਉਹਨਾਂ ਨੇ ਜ਼ਿੰਦਗੀ ਜੇਲ੍ਹ 'ਚ ਰੱਖਿਆ, ਸੈਕੂਲਰ ਜਿਹੜਾ ਵੀ ਬੰਦਾ ਸੈਕੂਲਰ ਬੋਲਦਾ ਵਾ ਉਹਦਾ ਉਹ ਗਲਾ ਘੁੱਟਦੇ ਆ, ਤੇ ਇਹ ਜੋ ਵੀ ਹੋ ਰਿਹਾ ਵਾ ਜੇ ਮਤਲਬ ਚੰਗੇ ਲੋਕ ਆਪਾਂ ਕਹਿੰਦੇ ਹਾਂ ਜਾਂ ਚੰਗੇ ਦੋਵੇਂ ਪਾਸੇ ਲੋਕ ਉੱਠ ਕੇ ਲੌਬੀ ਕਰਦੇ ਆ ਫਿਰ ਇਹ ਕੁਛ ਹੱਲ ਆ, ਬਾਕੀ ਇਹ ਮੈਨੂੰ ਨਹੀਂ ਲੱਗਦਾ ਜੀ ਇਹ ਕੋਈ। ਤੁਸੀਂ ਤੁਸੀਂ ਬਾਰਡਰ ਏਰੀਆ ਦੀ ਗੱਲ ਕੀਤੀ, ਮੈਂ ਕਿਹਾ ਤੁਸੀਂ ਇੱਥੋਂ ਕਿਹੜੇ ਇਲਾਕੇ 'ਚੋਂ ਗਏ ਜੇ? ਮੈਂ ਇੱਥੋਂ ਤਰਨ ਤਾਰਨ ਏਰੀਏ ਤੋਂ ਜੀ। ਤਰਨ ਤਾਰਨ ਤੋਂ। ਸੋ ਵਾਕਈ ਤੁਸੀਂ ਇਹ ਜਿਹੜਾ ਪ੍ਰੋਬਲਮ ਆ ਤੁਹਾਨੂੰ ਤੁਸੀਂ ਇਹ ਇਨਫੈਕਟ ਫਸਟ ਹੈਂਡ ਨੌਲੇਜ ਆ ਤੁਹਾਨੂੰ ਇਸ ਪ੍ਰੋਬਲਮ ਦੀ।
ਭਾਈ ਸਾਹਿਬ ਆਗਿਆ ਜਿਹੜਾ ਇਸ਼ੂ ਆ ਉਹ ਸਭ ਤੋਂ ਵੱਡਾ ਹੈ ਕਿਉਂਕਿ ਇਹ ਟਾਕਸ ਨਹੀਂ ਹੋ ਰਹੀਆਂ ਵਾ ਨਹੀਂ ਨਾ ਇਹ ਇੱਕ ਦੂਜੇ ਨਾਲ ਗੱਲ ਕਰ ਸਕਦੇ ਕਿ ਤੁਸੀਂ ਇਹ ਡਰੱਗ ਦਾ ਇਸ਼ੂ ਜਿਹੜਾ ਡਰੱਗ ਆਉਂਦੀ ਉਧਰੋਂ ਤੁਸੀਂ ਸਟਾਪ ਕਰੋ ਇਹ ਬਹੁਤ ਵੱਡੇ ਵੱਡੇ ਇਸ਼ੂ ਆ ਜਿਹੜੇ ਪੰਜਾਬ ਨੂੰ ਪਿੱਛੇ ਲੈ ਕੇ ਜਾ ਰਹੇ ਆ ਤੇ ਮਤਲਬ ਪਰ ਦਿੱਲੀ ਵਾਲੇ ਵੀ ਨਹੀਂ ਚਾਹੁੰਦੇ ਤੇ ਉਧਰੋਂ ਉਹ ਵੀ ਨਹੀਂ ਚਾਹੁੰਦੇ ਤੇ ਪਰ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਪੰਜਾਬ ਨੂੰ ਤੇ ਪੰਜਾਬ ਦੇ ਖਾਸ ਕਰਕੇ ਬਾਰਡਰ ਏਰੀਏ ਨੂੰ ਹੋ ਰਿਹਾ ਜੀ ਬਿਲਕੁਲ ਬਿਲਕੁਲ ਇਨਫੈਕਟ ਮੈਂ ਇਹ ਵੀ ਦੇਖਿਆ ਵਾ ਕਿ ਦੋਵੇਂ ਪੰਜਾਬ ਦੇ ਜਿਹੜੇ ਲੋਕ ਆ ਇੱਧਰ ਦਾ ਪੰਜਾਬ ਅਤੇ ਉੱਧਰ ਦਾ ਪੰਜਾਬ ਜਿਹੜਾ ਵਾ ਇਹ ਦੋਵੇਂ ਪੰਜਾਬ ਦੇ ਲੋਕ ਜਿਹੜੇ ਆਪਸ ਦੇ ਵਿੱਚ ਕਾਫੀ ਮਿਲਣਾ ਅਤੇ ਵਰਤਣਾ ਚਾਹੁੰਦੇ ਆ ਪਰ ਕਿਉਂਕਿ ਹਾਲਾਤ ਇਹੋ ਜਿਹੇ ਬਣੇ ਆ ਇਹ ਪੋਸੀਬਲ ਨਹੀਂ ਹੋ ਰਿਹਾ ਇੱਕ ਹੋਰ ਸੱਜਣ ਸਾਡੇ ਨਾਲ ਨੇ ਦੇਖਦੇ ਹਾਂ ਉਹ ਆਪਣਾ ਕੀ ਵਿਚਾਰ ਰੱਖਣਾ ਚਾਹੁੰਦੇ ਆ ਹੈਲੋ ਹਾਂਜੀ ਸੰਧੂ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਮੈਂ ਟਾਰੀਓ ਤੋਂ ਬੋਲਦਾ ਜੀ ਕੈਨੇਡਾ ਤੋਂ ਰਵਿੰਦਰ ਹਾਂਜੀ ਰਵਿੰਦਰ ਜੀ ਦੱਸੋ ਤੁਹਾਡਾ ਇਸ ਮਸਲੇ 'ਤੇ ਕੀ ਕਹਿਣਾ ਵਾ ਹਾਂ ਮੈਂ ਤਾਂ ਮੇਰਾ ਆਪ ਇਹੀ ਹੁਣੇ ਭਾਈ ਸਾਹਿਬ ਨੇ ਮੇਰਾ ਵੀ ਇਹੀ ਵਿਚਾਰ ਹੈ ਵੀ ਇਹ ਦੇਖੋ ਰਿਸਪੋਂਸੀਬਲ ਦੋ ਕੰਟਰੀਜ਼ ਹੈ ਜੀ ਇੰਡੀਆ ਜਿੰਨਾ ਪਾਕਿਸਤਾਨ ਉਨਾ ਹੀ ਇੰਡੀਆ ਜ਼ਿੰਮੇਵਾਰ ਹੈ ਜੀ ਜੀ ਕਿਉਂਕਿ ਜਿਹੜੀਆਂ ਕੱਟੜ ਜਮਾਤਾਂ ਹੈ ਜੀ ਪਾਕਿਸਤਾਨ 'ਚ ਉਹਨਾਂ ਦਾ ਉੱਥੇ ਇਹਨਾਂ ਪੋਲੀਟੀਸ਼ੀਅਨਸ 'ਤੇ ਅਸਰ ਇੰਡੀਆ ਦੀਆਂ ਜਮਾਤਾਂ ਦਾ ਇੰਡੀਆ 'ਤੇ ਬੀਜੇਪੀ ਤਾਂ ਖਾਸ ਕਰਕੇ ਜਿਹੜੀ ਆਰ ਐਸ ਐਸ ਅਤੇ ਸ਼ੈਨ ਇਹ ਤਾਂ ਜੀ ਜਦੋਂ ਵੀ ਬੋਲਦੇ ਆ ਇੱਕ ਵੱਲ ਬੋਲਦੇ ਵੀ ਪਾਕਿਸਤਾਨ 'ਤੇ ਅਟੈਕ ਕਰੋ ਜੀ ਜਿਵੇਂ ਅੱਗੇ ਛੋਟਾ ਜਿਹਾ ਬੱਚਾ ਬੈਠਾ ਹੁੰਦਾ ਵੀ ਉਹ ਤੋਂ ਕੁੱਟ ਕੇ ਖੋ ਲਿਆ ਉਸ ਸਾਰਾ ਕੁਛ ਜੀ ਜੀ ਤੇ ਇਹ ਕਿਉਂਕਿ ਇਹਨਾਂ ਨੇ ਇਹਨਾਂ ਦੇ ਨਾ ਜਿਹੜੇ ਆਪਣੇ ਜੇ ਪਾਕਿਸਤਾਨ ਦੇ ਖਿਲਾਫ ਇੰਡੀਆ 'ਚ ਬੋਲਦੇ ਆ ਪੋਲੀਟੀਸ਼ੀਅਨ ਦੇ ਇੱਥੇ ਬਣਦੇ ਆ ਜੇ ਪਾਕਿਸਤਾਨ ਵਾਲੇ ਇੰਡੀਆ ਖਿਲਾਫ ਬੋਲਦੇ ਉੱਥੇ ਉਹਨਾਂ ਦੇ ਨੰਬਰ ਬਣਦੇ ਆ ਜੇ ਕੋਈ ਚੰਗੀ ਗੱਲ ਤਾਂ ਕਹਿ ਨਹੀਂ ਸਕਦੇ ਅਡਵਾਨੀ ਜੀ ਨੇ ਦੇਖ ਲਈ ਜੀ ਉਹ ਬਿਲਕੁਲ ਸਾਈਡ 'ਤੇ ਧੱਕ ਦਿੱਤਾ ਮਾੜੀ ਜੀ ਜਨਾਹ ਦੀ ਸਿਫਤ ਕੀਤੀ ਸੀਗੀ ਉਹ ਬਿਲਕੁਲ ਸਾਈਡ 'ਤੇ ਲਗਾ ਦਿੱਤਾ ਜੀ ਜੀ ਉਹ ਇਹ ਆਪਣੇ ਪੁਆਇੰਟ ਬਣਾਉਣ ਲਈ ਵੀ ਕਰਦੇ ਆ ਉਹਨੂੰ ਗਾਲਾਂ ਕੱਢੋ ਸਾਡੇ ਪੁਆਇੰਟ ਇੱਧਰ ਬਣਨਗੇ ਉਹ ਕੱਢਣਗੇ ਇਹਨਾਂ ਦੇ ਬਣਨਗੇ ਜੀ ਜ਼ਿੰਮੇਵਾਰ ਦੋਨੇ ਕੰਟਰੀ ਹੈ ਜੀ ਇਹਦੇ ਲਈ ਬਿਲਕੁਲ ਜੋ ਦੋਵੇਂ ਕੰਟਰੀ ਜ਼ਿੰਮੇਵਾਰ ਹੈ ਇਸ ਜੋ ਹੋ ਰਿਹਾ ਵਾ ਮਿਹਰਬਾਨੀ ਅਗਲੇ ਸਾਰੇ ਕਾਲਰ ਜਿਹੜੇ ਆ ਦੇਖਦੇ ਆ ਉਹਨਾਂ ਦਾ ਕੀ ਪ੍ਰਸਤਾਵ ਹੈ ਹੈਲੋ ਹੈਲੋ ਹਾਂਜੀ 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 ਭਾਈ ਸਾਹਿਬ ਤੁਸੀਂ ਔਨ ਏਅਰ ਜੇ ਕੀ ਕਹਿਣਾ ਚਾਹੁੰਦੇ ਜੇ ਹਾਂਜੀ ਸੰਧੂ ਸਾਹਿਬ ਪਹਿਲਾਂ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਕੌਣ ਬੋਲ ਰਹੇ ਮੈਂ ਕੁਲਦੀਪ ਸਿੰਘ ਢਿੱਲੋਂ ਬੋਲਦਾ ਜੀ ਜਨਰਲ ਸੈਕਟਰੀ ਸਿੱਖ ਕਲਚਰ ਸੋਸਾਇਟੀ ਨਿਊਯਾਰਕ ਨਿਊਯਾਰਕ ਤੋਂ ਹਾਂਜੀ ਹਾਂਜੀ ਢਿੱਲੋਂ ਸਾਹਿਬ ਦੱਸੋ ਕੀ ਵਿਚਾਰ ਜੇ ਤੁਹਾਡੇ ਮੈਂ ਆਹ ਲੇਟ ਤੁਹਾਡਾ ਮੁੱਦਾ ਸੁਣਿਆ ਜੀ ਮੁੱਦਾ ਬਹੁਤ ਵਧੀਆ ਵਾ ਜੀ ਜਿਹੜੀ ਸੀਸਫਾਇਰ ਦੀ ਗੱਲ ਕਰ ਰਹੇ ਹਾਂ ਆਪਾਂ ਪਾਕਿਸਤਾਨ ਤੇ ਇੰਡੀਆ ਦੀ ਜੀ ਸਾਡੀ ਗਵਰਨਮੈਂਟ ਪਹਿਲਾਂ ਸੀਸਫਾਇਰ ਹਾਡੇ ਤੇ ਜਿਹੜਾ ਕਰ ਰਹੀ ਆ ਉਹਦੇ ਬੰਦ ਕਰੇ ਓਕੇ ਜੀ ਜਿਹੜਾ ਸਾਡੇ ਸਿੱਖ ਭਰਾਵਾਂ ਤੇ ਸਾਡੀਆਂ ਫੈਮਿਲੀਆਂ ਤੇ ਹੋ ਰਿਹਾ ਉਹ ਬੰਦ ਦਾ ਇਹ ਕਰ ਦੇਣੇ ਇਹ ਤੇ ਇਹਨਾਂ ਦੇ ਹੱਥ ਵਿੱਚ ਹੈ ਨਾ ਜੀ ਤੁਹਾਡਾ ਮਤਲਬ ਹੈ ਵੀ ਇੱਥੇ ਹਿਊਮਨ ਰਾਈਟਸ ਦੀਆਂ ਵਾਇਲੇਸ਼ਨਸ ਜਿਹੜੀਆਂ ਪਿੱਛੇ ਹੁੰਦੀਆਂ ਰਹੀਆਂ ਵਾ ਖੈਰ ਹੁਣ ਤਾਂ ਬਹੁਤ ਘੱਟ ਵਾਕਿਆ ਸਾਹਮਣੇ ਆਉਂਦੇ ਆ ਪਰ ਪਿੱਛੇ ਜੇ ਇਹੋ ਜਿਹੇ ਵਾਕਿਆ ਕਾਫੀ ਸਾਹਮਣੇ ਆਏ ਸਨ ਹਾਂਜੀ ਬਿਲਕੁਲ ਅਸੀਂ ਵੇਖੋ ਪਾਕਿਸਤਾਨ ਨੂੰ ਆਪਾਂ ਕਹਿ ਰਹੇ ਹਾਂ ਜੀ ਇਹ ਤੇ ਜੀ ਡੈਫੀਨਿਟਲੀ ਇਹ ਜਿਹੜੇ ਇਨਫੈਕਟ ਹਾਲੀ ਵੀ ਕਈ ਪੁਰਾਣੇ 1984 ਦੇ ਜਿਹੜੇ ਮਸਲੇ ਆ ਰੜਕਦੇ ਰਹਿੰਦੇ ਆ ਸੋ ਉਹਨਾਂ ਦੇ ਉੱਤੇ ਜ਼ਰੂਰ ਗੌਰ ਕਰਨ ਦੀ ਲੋੜ ਹੈ ਢਿੱਲੋਂ ਸਾਹਿਬ ਦਾ ਖਿਆਲ ਆ ਇਨਫੈਕਟ ਕਾਫੀ ਲੋਕਾਂ ਦਾ ਇਹ ਵਿਚਾਰ ਆ ਕਿ ਜਿਹੜੇ ਪੁਰਾਣੇ ਮਸਲੇ ਆ ਹਿਊਮਨ ਰਾਈਟਸ ਦੀਆਂ ਵਾਇਲੇਸ਼ਨਸ ਵਗੈਰਾ ਦੇ ਉਹ ਮਸਲੇ ਜਿਹੜੇ ਆ ਜ਼ਰੂਰ ਹੱਲ ਕਰਨ ਦੀ ਉਹਨਾਂ ਨੂੰ ਲੋੜ ਆ ਦੇਖਦੇ ਆ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ ਆ ਹੈਲੋ ਹੈਲੋ ਅੰਕਲ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਹਾਂਜੀ ਅੰਕਲ ਜੀ ਮੈਂ ਸੁਖਪ੍ਰੀਤ ਹਾਂਜੀ ਸੁਖਪ੍ਰੀਤ ਅੰਕਲ ਜੀ ਜਿਹੜੀ ਮੈਂ ਆਵਾਮ ਦੀ ਗੱਲ ਕੀਤੀ ਆ ਤੇ ਆਵਾਮ ਨੂੰ ਆਵਾਜ਼ ਚੁੱਕਣੀ ਚਾਹੀਦੀ ਆ ਅੰਕਲ ਜਦੋਂ ਜੇਤਲੀ ਸਾਹਿਬ ਇੱਥੋਂ ਅੰਮ੍ਰਿਤਸਰ ਚੋਂ ਹਾਰੇ ਆ ਉੱਥੇ ਜਾ ਕੇ ਉਹਨਾਂ ਨੂੰ ਵਿੱਤ ਮੰਤਰੀ ਬਣਾ ਦਿੱਤਾ ਇੱਥੇ ਤਾਂ ਇਹ ਵੀ ਇੱਥੇ ਤਾਂ ਦੇਖੀ ਵੀ ਆਵਾਮ ਦੀ ਆਵਾਜ਼ ਦੀ ਇੱਥੇ ਕਿੰਨੀ ਕੁ ਅਹਿਮੀਅਤ ਆ ਬਾਕੀ ਉਹ ਪਾਕਿਸਤਾਨ ਦੇ ਵਿੱਚ ਵੀ ਹਰ 15 ਦਿਨੀ ਤਾਂ ਉੱਥੇ ਬੰਬ ਫਟਦੇ ਆ ਆਵਾਮ ਦੇ ਉੱਤੇ ਉੱਥੇ ਵੀ ਆਵਾਮ ਦੀ ਆਪਾਂ ਨੂੰ ਅਹਿਮੀਅਤ ਪਤਾ ਆ ਹਨਾ ਜੀ ਇਹਨਾਂ ਆਵਾਮ ਦੀ ਆਵਾਜ਼ ਨਹੀਂ ਇਹ ਲੋਕ ਸੁਣ ਸਕਦੇ ਕਦੀ ਵੀ ਕਿਉਂਕਿ ਇਹਨਾਂ ਨੂੰ ਜ਼ਰੂਰਤ ਹੀ ਨਹੀਂ ਸਿਰਫ ਆਪਣੇ ਪੇਟ ਪਾਲਣਾ ਚਾਹੁੰਦੀ ਆ ਇਹਨਾਂ ਦੀ ਕੋਈ ਨਾ ਕੋਈ ਪਾਲਿਸੀ ਹੁੰਦੀ ਆ ਇਹਨਾਂ ਦੀਆਂ ਇਹ ਕਹਿੰਦੇ ਕੋਈ ਨਾ ਕੋਈ ਸਿਚੁਏਸ਼ਨ ਕ੍ਰੀਏਟ ਕਰੀ ਰੱਖਣੀ ਲੋਕਾਂ ਨੂੰ ਬੇਵਕੂਫ ਬਣਾ ਕੇ ਰੱਖਣਾ ਧਿਆਨ ਡਿਵਾਈਡ ਕਰਨ ਵਾਸਤੇ ਇਹੀ ਕੁਛ ਅੰਕ ਜੀ ਇਹ ਕਰਦੇ ਬਾਕੀ ਅੰਕਲ ਇੱਕ ਹੋਰ ਦੇਖ ਲਓ ਅੱਜ ਡੀ ਜੀ ਪੀ ਨੇ ਇੱਕ ਹੋਰ ਸ਼ੋਸ਼ਾ ਛੱਡ ਦਿੱਤਾ ਇੱਥੇ ਹਨਾ ਇੰਡੀਆ ਕਹਿੰਦਾ ਪਾਕਿਸਤਾਨ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਨੂੰ ਮਤਲਬ ਕਿ ਟਾਰਗੇਟ ਬਣਾਉਣ ਦਾ ਇੱਕ ਧਮਕੀ ਦਿੱਤੀ ਆ ਹਨਾ ਅੰਕਲ ਜੀ ਕੀ ਇਹ ਸੱਚ ਹੋ ਸਕਦਾ ਜਿਹੜੇ ਪਾਕਿਸਤਾਨ ਦੇ ਲੋਕ ਆ ਨਾ ਉਹ ਵੀ ਆਪਣਾ ਮੱਕਾ ਸਮਝਦੇ ਅੰਮ੍ਰਿਤਸਰ ਸਾਹਿਬ ਨੂੰ
ਕਹਿੰਦੇ ਇੱਥੇ ਸਾਈਂ ਮੀਆਂ ਮੀਰੀ ਨੇ ਇੱਟ ਰੱਖੀ ਸੋ ਉਹਨਾਂ ਨੂੰ ਮੰਨਦੇ ਆ ਜੀ ਜੀ ਇਨਫੈਕਟ ਉਹ ਜਿਹੜੀ ਇਨਫੋਰਮੇਸ਼ਨ ਆ ਮੇਰੇ ਖਿਆਲ ਉਹਨਾਂ ਨੂੰ ਦੱਸਣਾ ਚਾਹੀਦਾ ਵਾ ਵੀ ਉਹਨਾਂ ਕੋਲ ਕੀ ਸਬੂਤ ਆ ਕਿਉਂਕਿ ਕਿਤੇ ਇਹ ਤਾਂ ਨਹੀਂ ਵੀ ਐਵੇਂ ਅਫਵਾਹ ਜਿਹੜੀ ਆ ਔਰ ਜਾਂ ਦਹਿਸ਼ਤ ਫੈਲਾਉਣ ਵਾਸਤੇ ਇਹੋ ਜਿਹੀ ਗੱਲ ਕੀਤੀ ਗਈ ਹੈ ਸੁਖਪ੍ਰੀਤ ਬਹੁਤ ਬਹੁਤ ਧੰਨਵਾਦ ਸਮਾਂ ਸਾਡਾ ਖਤਮ ਹੋ ਰਿਹਾ ਇੱਕ ਹੋਰ ਅਸੀਂ ਕਾਲ ਲੈ ਸਕਾਂਗੇ ਉਸ ਤੋਂ ਬਾਅਦ ਅਸੀਂ ਪ੍ਰੋਗਰਾਮ ਦੀ ਸਮਾਪਤੀ ਕਰਾਂਗੇ ਹੈਲੋ ਹਾਂਜੀ ਸੰਧੂ ਸਾਹਿਬ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਮੈਂ ਅਜੀਤ ਸਿੰਘ ਬੋਲ ਰਿਹਾ ਕੈਲੀਫੋਰਨੀਆ ਤੋਂ ਹਾਂਜੀ ਅਜੀਤ ਸਿੰਘ ਜੀ ਸਮਾਂ ਸਿਰਫ ਥੋੜ੍ਹਾ ਜਿਹਾ 20 ਸੈਕਿੰਡ ਆ ਥੋੜ੍ਹੇ ਜਿਹੇ ਸੰਖੇਪ ਦੇ ਵਿੱਚ ਬਸ ਗੱਲ ਇੰਨੀ ਆ ਜੀ ਕਿ ਦੇਖੋ ਗੱਲਬਾਤ ਦੇ ਵਿੱਚ ਹਮੇਸ਼ਾ ਫਾਇਦਾ ਹੁੰਦਾ ਆ ਜੀ ਦੋਨੇ ਮੁਲਕਾਂ ਦੇ ਵਿੱਚ ਨੁਕਸਾਨ ਤੇ ਆਮ ਪਬਲਿਕ ਦਾ ਹੁੰਦਾ ਆ ਜਿਹੜੇ ਬਿਆਨਬਾਜ਼ੀ ਕਰਨ ਵਾਲੇ ਉਹਨਾਂ ਦਾ ਤਾਂ ਕੁਛ ਨਹੀਂ ਜਾਂਦਾ ਜੀ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਮਰਦੇ ਆ ਜਾਂ ਜਿਹੜੇ ਲੋਕ ਘਰੋਂ ਘਰ ਹੁੰਦੇ ਆ ਲੜਾਈ ਲੱਗਣ ਨਾਲ ਜੀ ਉਹਨਾਂ ਪਰਿਵਾਰਾਂ ਨੂੰ ਪਤਾ ਹੁੰਦਾ ਵੀ ਲੜਾਈ ਕੀ ਚੀਜ਼ ਆ ਜਾਂ ਬਿਲਕੁਲ ਇਹ ਜਿਹੜੀ ਸਮੱਸਿਆ ਇਹ ਕਿੰਨੀ ਕੁ ਵੱਡੀ ਆ ਸੋ ਇਹਦਾ ਹੱਲ ਤਾਂ ਇਹੀ ਹੈ ਕਿ ਦੋ ਤਰ੍ਹਾਂ ਨੂੰ ਇੱਕ ਮੇਜ਼ ਤੇ ਬਹਿ ਕੇ ਗੱਲ ਕਰਨੀ ਚਾਹੀਦਾ ਉਹਦਾ ਕੋਈ ਨਾ ਕੋਈ ਪੀਸਫੁਲ ਹੱਲ ਜਿਹੜਾ ਕੋਈ ਬਿਲਕੁਲ ਔਰ ਇਸ ਚੀਜ਼ ਨੂੰ ਜਿਹੜੇ ਬਾਰਡਰ ਦੇ ਇਲਾਕੇ ਆ ਉਹ ਡੈਫੀਨੇਟਲੀ ਬਾਰਡਰ ਦੇ ਲੋਕ ਜਿਹੜੇ ਆ ਉਹ ਇਸ ਚੀਜ਼ ਨੂੰ ਜ਼ਰੂਰ ਜਾਣਦੇ ਆ ਅੱਜ ਦਾ ਸ਼ੋਅ ਖਤਮ ਕਰਨ ਤੋਂ ਪਹਿਲਾਂ ਮੈਂ ਕੱਲ੍ਹ ਦੇ ਮਸਲੇ ਦੀ ਥੋੜ੍ਹੀ ਗੱਲ ਕਰਨੀ ਚਾਹੁੰਦਾ ਵਾਂ ਕੱਲ੍ਹ ਦੀ ਚਰਚਾ ਦੌਰਾਨ ਵੇਸਟ ਮੈਨੇਜਮੈਂਟ ਪਲਾਂਟ ਦਾ ਜ਼ਿਕਰ ਆਇਆ ਸੀ ਇਸ ਮਸਲੇ 'ਤੇ ਮੈਨੂੰ ਕੈਲੀਫੋਰਨੀਆ ਤੋਂ ਅਜੀਤ ਸਿੰਘ ਗਿੱਲ ਹੋਰਾਂ ਨੇ ਇੱਕ ਈਮੇਲ ਭੇਜੀ ਆ ਅਜੀਤ ਸਿੰਘ ਗਿੱਲ ਦਾ ਕਹਿਣਾ ਹੈ ਕਿ ਜੇ ਇਹਨਾਂ ਪਲਾਂਟਸ ਨੂੰ ਸਹੀ ਤਰੀਕੇ ਨਾਲ ਚਲਾਇਆ ਜਾਏ ਅਤੇ ਇਹਨਾਂ ਦੀ ਲੋਕੇਸ਼ਨ ਕਿਤੇ ਵੀ ਹੋਵੇ ਇਸ ਦਾ ਕੋਈ ਅਸਰ ਨਹੀਂ ਪੈਂਦਾ ਉਹਨਾਂ ਦੱਸਿਆ ਕਿ ਕੁਝ ਸਾਲ ਪਹਿਲਾਂ ਉਹਨਾਂ ਆਪਣੇ ਪਿੰਡ ਮਨਸੂਰਵਾਲ ਕਲਾਂ ਜੋ ਜ਼ੀਰਾ ਦੇ ਨੇੜੇ ਆ ਉੱਥੇ ਇੱਕ ਕਾਰਖਾਨਾ ਲਗਾਇਆ ਸੀਗਾ ਸ਼ਾਇਦ ਸ਼ਰਾਬ ਦਾ ਕਾਰਖਾਨਾ ਸੀਗਾ ਉਹਨਾਂ ਨੂੰ ਲੱਗਾ ਕਿ ਇਸ ਨਾਲ ਉਸ ਇਲਾਕੇ ਦੇ ਵਿੱਚ ਲੋਕਾਂ ਨੂੰ ਨੌਕਰੀਆਂ ਮਿਲਣੀਆਂ ਪਰ ਉਹ ਕਾਰਖਾਨਾ ਇੱਕ ਪੋਲਿਊਸ਼ਨ ਦਾ ਇੱਕ ਵੱਡਾ ਮਸਲਾ ਬਣ ਕੇ ਰਹਿ ਗਿਆ ਵਾ ਸੋ ਅਜੀਤ ਸਿੰਘ ਜੀ ਇਹ ਜਾਣਕਾਰੀ ਸਾਂਝੀ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਕਿ ਸਾਡੇ ਇੱਥੇ ਸਿਸਟਮਸ ਨਹੀਂ ਬਣੇ ਸੁਪਰਵਿਜ਼ਨ ਦੀ ਘਾਟ ਆ ਔਰ ਕਾਨੂੰਨ ਜਿਹੜੇ ਆ ਉਹ ਨਾ ਲਾਗੂ ਹੋਣਾ ਇੱਕ ਬਹੁਤ ਵੱਡੀ ਦਿੱਕਤ ਆ ਹੁਣ ਸਮਾਂ ਖਤਮ ਹੋਣ ਜਾ ਰਿਹਾ ਕੱਲ੍ਹ ਆਪਾਂ ਗੱਲ ਕਰਾਂਗੇ ਸਿਆਸੀ ਪਾਰਟੀਆਂ ਦੀ ਕੀ ਇਹਨਾਂ ਨੂੰ ਰਾਈਟ ਟੂ ਇਨਫੋਰਮੇਸ਼ਨ ਐਕਟ ਦੇ ਹੇਠ ਲਿਆਉਣਾ ਚਾਹੀਦਾ ਵਾ ਰਾਈਟ ਟੂ ਇਨਫੋਰਮੇਸ਼ਨ ਐਕਟ RTI ਦੇ ਹੇਠ ਆਉਣਾ ਚਾਹੀਦਾ ਸੋ ਦੈਟ ਇਹਨਾਂ ਜ਼ਿਆਦਾ ਪਾਰਦਰਸ਼ਤਾ ਹੋ ਸਕੇ ਇਹ ਇਨਫੈਕਟ ਇੱਕ ਫੀਲਿੰਗ ਬਹੁਤ ਲੋਕਾਂ 'ਚ ਹੈ ਲੇਕਿਨ ਪਾਰਟੀਆਂ ਇਸ ਚੀਜ਼ ਨੂੰ ਨਹੀਂ ਮੰਨ ਰਹੀਆਂ ਔਰ ਉਹ ਇਸ ਚੀਜ਼ ਦੇ ਉੱਤੇ ਇਤਰਾਜ਼ ਕਰ ਰਹੀਆਂ ਵਾ ਵੀ RTI ਦੇ ਥੱਲੇ ਇਹਨਾਂ ਨੂੰ ਨਹੀਂ ਆਉਣਾ ਚਾਹੀਦਾ ਇਹ ਮਸਲਾ ਆਪਾਂ ਕੱਲ੍ਹ ਵਿਚਾਰਾਂਗੇ ਹੁਣ ਮੈਨੂੰ ਦਿਓ ਇਜਾਜ਼ਤ ਨਮਸਕਾਰ ਸਤਿ ਸ਼੍ਰੀ ਅਕਾਲ ਰੱਬ ਰਾਖਾ